भाई मैं थोड़े नाल इंटरव्यू नहीं करनी यार, तुसीं यार पीली कमीज पा के आ गए, ये तो कोई इलाज होने इस गल का, ये तो कोई इलाज नहीं। सो यार ऐसा सारियां गल्लां जिहड़ियां तुसीं करदे ना, ये शक कर दिया पीली कमीज ते यही बस यही गल आ भी मैं पीली का ना लेता तो आर एस एस वाला हो गया। रब नू हाजर नाजर मन के कहने हो भी तुसी आर एस एस दे जां बीजेपी दे बंदे नहीं हो? मैं उस अकाल पुरख वाहिगुरू नू हाजर नाजर मन के कहना है। लाल किले की तो मेरे नाम से रजिस्ट्री कराती हुण तां सरकार ने। जिहड़े बाकी दे नौजवान सीगे उह तां छिल छिल रखते पुलिस वालिया ने। हाँ जी हाँ जी। ते दीप सिद्धू नू हथ नहीं लाया, सनी देओल ने फोन तां नहीं करता सी दिल्ली पुलिस नू भई भाई हथ ना लाओ यार। ए गल नाल ए भी करना, वह कहिंदे जे असीं जे लाल किले ते भी गए आ जे नौजवान चलो भुले भटके साडे आ, पर साडा काम हिंदू भी साडे इस अंदोलन का हिस्सा, मुस्लिम भी इस अंदोलन, सारे धर्मों के लोग यानी कि फिर ये जिहड़ी लड़ाई है कहिंदे किसानी झंडे दी आ, ये निशान साहब दी नहीं आ, वह क्यों चलाया? फिर हुण तुसीं कितें जमानत मुआफ़ी मांग के तो नहीं भी मेरे तो गलत हो गए? तुसीं मेरी प्लीडिंग्स पढ़ लो, ये तो अखबार च आया, नैशनल न्यूज़पेपर च आया भी दीप सिद्धू नू निशान साहब चढ़ाउण ते कोई भी रिग्रैट नहीं आ। जदों गुरु तेग बहादुर साहब जाके कुरबानी दिंदे आ दिल्ली, वो इस निशान साहब की अगवाही च ही दिंदे आ, उन्हां नू हिंद की चादर कहने असीं, उस निशान साहब नू अज तुसीं बदनाम करदे आ, ये तो दिल्ली के हर घर ते होना चाहिए ब्रदर। लाल निशान साहब के नाल लाइव होना गुनाह? वो मानते हैं, ये मानते हैं। तो पहला जो बघेल सिंह ने 18 आरी किया वह गुनाह कर गया सी, साढ़े सरदार बघेल सिंह ने किया वह गुनाह सी, कोई मनी जाए असी आपके निशान साहब तो किवें मुनकर हो जाइए यार, कमाल ये तो गल ही नहीं मेरे समझ आ रही। तो जदों तुसीं प्लैटिना भी तुहाडा बहुत मशहूर होया जदों तुसीं भज्जे हो, वो की चक्कर होया सी? ते जदों तुहाडे प्लैटिना ही नहीं मैनूं पता की है जिहड़ा मोटरसाइकिल आ उहदा नां सी कि की सी? मोटरसाइकिल उहदा नां प्लैटिना है, एवरेज बहुत दिंदा वो 65-70 दी आ, तुसीं 80-90 किलोमीटर आराम नाल भज्ज सकदे सी उहदे पर जे 1 लीटर तेल दिंदा। मेरी कमीज़ फड़ लैंदे, दीप सिद्धू दे कपड़े फाड़ते लोगों ने, ऐ करते वो बहुत बड़ी बेइज्जती है एक। चाहे मैं उन्होंने छिल ला दिता कुट कुट उदू बाद, नहीं भी अपन लड़ना नहीं आता, गाला नहीं कढ़निया आदियाँ, मेरे जिन्हिया गाला भी नहीं कोई कढ़ सकता जे आपकी आई ते आ गए, पर आप पब्लिकली इस ढंग च विचरीए फिर वो कोई किरदार नहीं होंगे। उत्थे ही नाल उ खड़े से जोड़े, वो मैं कहते बई तू निकल जा। अच्छा उन्होंने ही मैनू कहा, फिर मैं उतो उन्होंने उन्होंने चो ही एक ने वीडियो बनाई, वो तो मैं गुस्सा भी बहुत आया भी साला तू ही कही जाना, नहीं मैं पता नहीं कौन सी भी तू ही कही जाना निकल जा, तू ही वीडियो बनाई जाना। जे कोई भी रीजनल पार्टी, मैं पहला भी यही गल कहता हूँ, नैशनल पार्टी च मैं फिट नहीं हो सकता क्योंकि नैशनल पार्टी ने दिल्ली की गल करनी है, असी आपदे पंजाब की गल करनी है। कोई भी रीजनल पार्टी आइडियोलॉजिकली दीप सिद्धू नू ठीक लगेगी, दीप सिद्धू उहदे नाल आपदी सपोर्ट दे सकदा, दीप सिद्धू उहदे विच जा भी सकदा, ये कोई गुनाह नहीं आ किते। पर कल ये ना हो अज तुसी नैशनल दा कह रहे हो तो नैशनल दे विच ही तुहानू देखिया जावे। नहीं नहीं नहीं। ते लखा सिधाणा बारे तुहाडे की विचार ने, क्योंकि लखा सिधाणा ते दीप सिद्धू वर्सिज करन दीआं कोशिशां होईआं, बहुत सारे लोग ये भी चाहुंदे आ भई ये दो नौजवान जिहड़े हैगे ने बहुत पंजाब लई सोचदे ने, ते तुसी लखे बारे की सोचदे हो? नहीं नहीं मेरे तो देखो मैं ये कहना लखे ने बड़ा आपदा योगदान दिता इस अंदोलन च, पहला भी दिंदा रहा, पंजाबी बोली वास्ते भी लड़िया, मैं उहदे नाल खड़ूंगा जे कल नूं अंदर हुंदा तां, मैं आवाज़ बुलंद करूँगा। संसद का प्रोग्राम दिता सी, वह कैंसल करन दीयां गल्लां होण लग गईआं, फिर तो उन्होंने किस तरह देखते हो भी हुण जिहड़े वड्डे प्रोग्राम आगूआं नूं देने चाहिए, तो हुण तुसीं की कहिंदे हो भी संसद वाला प्रोग्राम देना चाहिए कोई जिहा जां नहीं? देखो मैं पता की कहना, थोनों थोड़े लोगों नूं सेंस ऑफ विक्ट्री देनी पऊगी, देनी चाहीदी आ, जदों तक तुसीं सेंस ऑफ विक्ट्री उन्हां नूं नहीं दोगे अगली वारी लोगों ने खड़े नहीं होना थोड़े नाल, थोनों लोगों नूं भंगड़े पाउंदे होए ढोल वजाउंदे होए उत्थों लियाउणा पऊगा वापस, तां लोग थोड़े नाल कल नूं खड़े होणगे, जे उन्हां नूं तुसीं डिसअपॉइंटमेंट दित्ती नमोशी दित्ती लोगों ने खड़े नहीं होना मुड़ के। सत श्री अकाल जी, तुसी पंजाबी लोक चैनल वेख रहे हो, तो मैं जगदीप सिंह थलियां। दर्शको
किसानी मोर्चा चल रहा तो अजिहे दे विच बहुत सारे उतराव चढ़ाव वेखण नूं मिले। हुण तक बहुत सारियां अजिहियां घटनावां होईयां जिस तों बाद बहुत सारे बयानबाजियां ये होण लगियां कि मोर्चे नूं कितें ना कितें ढा लगी है, तो उस दे विच कुछ लोगों जिम्मेवार ठहराया जाण लगा, तो उन्हां लोगों दे विच मुख दीप सिद्धू भी रहिंदे ने। 26 जनवरी नूं जो कुछ होया वो तुहानूं सारे नूं पता है, तो इस तरह 26 सितंबर तो शंभू विखे मोर्चा शुरू कर देने दीप सिद्धू, 26 नवंबर नूं फिर किसान दिल्ली वल नूं चाले पाउंदे ने, तो इस तरह 26 जनवरी नूं घटना घटदी है, तो हुण 26 अप्रैल नूं दीप सिद्धू दी जमानत हो जाती है। सो अज जमानत तो बाद दीप सिद्धू साढ़े नाल ने जां फिर असीं उन्हां दे नाल गलबात करदे हां। बहुत स्वागत भाई जी। धन्यवाद भाई जी, जमानत दीआं वधाईआं तुहानूं। धन्यवाद भाई। 26 नूं तुसीं शंभू विखे मोर्चा शुरू कर दिंदे हो, 26 नवंबर नूं आपां चाले पा लैंदे हां, 26 जनवरी नूं घटना घट जांदी है, 26 अप्रैल नूं तुहाडी जमानत हो जांदी है, 26 नाल की चक्कर है तुहाडा? 26 तां इक नहीं माण हुंदी है, तां 4-5 हो गईआं। 26 इह कुदरती गल आ भाई, हैना, जो सही दसा तो जो आठा पाने वाली गल परमात्मा की कुदरती है, मैं कि कोई प्लैन करके करदा ये। तो तुम देखो 26 नूं जो शंभू मोर्चा लगता, 26 नवंबर नूं किसानां दा अपना आगुआं दी कॉल सी भी दिल्ली चलो, जिदे आपां इत्थों सिंघू जाके मोर्चा कढ़िया वो 26 नूं ही तुरे सी इत्थों, फिर 26 जनवरी नूं गां आपां जिहड़ा सारा लाल किले वाला एपीसोड होया, लाल किले की तो मेरे नाँ ते रजिस्टरी कराती हुण तां सरकार ने, जो असीं आहीं मन लो क्योंकि ये प्रोसीक्यूशन कही गई है तो कब्जा लैण आया सी जी, है ना। तो 26 अप्रैल नूं फिर अपनी जमानत जिहड़ा ऑर्डर उहदा आउंदा, इह कुदरत कोई परमात्मा की खेड ही है जी, होर तो मैं की कह सकदा जी। तो उस दिन तो जदों तो तुसीं जेल जाने हो, हाँ जी, तो की कुछ घटनाक्रम जां अंदर दी गल जे करिए जेल दे विच की कुछ वापरदा है, की कुछ हुंदा है, क्योंकि बहुत सारिया जिवें तुसीं जदों बाहर आउंदे दस दिओ भी जेल च तुहानूं हाथ नहीं लाया जांदा, हाँ जी, तो बहुत लोग इस गल नूं इस तरह देखदे आ, वो कहिंदे भी यार जिहड़े बाकी दे नौजवान सीगे वो तो छिल छिल रखते पुलिस वालिआं ने, तो दीप सिद्धू नूं हाथ नहीं लाया, सनी देओल ने फोन तो नहीं करता सी दिल्ली पुलिस नूं भी भाई हाथ ना लाया यार? नहीं नहीं, सनी देओल उदां ही अपना जिद्दे उन्होंने पब्लिकली आके ये गल कही भी मेरा दीप सिद्धू नाल कोई नाता नहीं, तो उदे तो मैं भी छड़ते, क्योंकि सच्ची छड़ता जां फिर राजनीतिक लीडरां वांगू ऐसे आपा जा कर रहे हो? नहीं नहीं, जमा छड़ता भाई, उस बाद आपां कोई टच च नहीं है ना, मेरे परिवार ने कोशिश की भी आपां जदों वक्त पिया भी उन्हां तो आपां ये कहीए भी सानू तुसीं कितों फोन करो सानू बचाओ, है ना, मेरी जिहड़ा ये परमात्मा अकाल पुरख वाहिगुरू जाणदा, मेरी जमीर जाणदी है, मेरी अंदर जिहड़ी कॉन्शियस आ वो जाणदी है ये गल, आने वाले समय च लोग सच भी लुकदा नहीं हुंदा, कोई गल भी नहीं लुकदी हुंदी, सामने आ जाऊगी ये गल तो लोगों भी पता, पर गल यह है भी दीप सिद्धू नूं हाथ क्यों नहीं लगता। दीप सिद्धू जदों पुलिस कोले गया, क्राइम ब्रांच कोले गया, मैनूं एक ऑफिसर दी हजे भी स्टेटमेंट याद आ, वो कहिंदे सानूं पता भी तू क्रिमिनल नहीं है, क्योंकि कोई भी क्रिमिनल जिहड़ा बंदा हुंदा वो ये गल नहीं आके कहिंदा भी मैं इनवैसटीगेशन ज्वाइन करूँगा, मैं दूजे दिन ही यह गल कहती सी भी मैं इनवैसटीगेशन ज्वाइन करूँगा, जदों मैं कुछ गलत ही नहीं किया मैं किस गल तो डरा, फिर सानूं यह भी पता भी तेनू स्केप गोट बनाया जा रहा है ना, पोलीटिकली तेनू बदनाम किया जा रहा, सो इस करके तेरे को जो इन्फॉर्मेशन आ सानू वो चाहिए है, अदरवाइज साडा तेरे नाल कोई होर कोई ये नहीं है भी तू क्रिमिनल आ ते तेनू असीं कोई थर्ड ग्रेड या थर्ड डिग्री तेरे नाल असीं यूज करिए उस ढंग नाल तेनू ब्रेक करिए, मेन परपज उन्हों का यह हों भी जे जिन्हों फड़िया उन्हों तोड़ो, उन्हों दिमागी तौर पर तोड़ो, वो तो सब कुछ कढ़ाओ। मैं उन्होंने कहा जी मैं जी इन्फॉर्मेशन आ मेरी तो पब्लिक है, सब कुछ पब्लिक डोमेन च, सब कुछ मैं वीडियोज बोलिया, सब कुछ मेरा वीडियोज से पिया, जोड़ा मैं लाल किले भी आया वो भी थोड़े CCTV कैमरा तो लैके थोड़े ड्रोन च भी आ, उत्थे तो ड्रोन भी चल रहा है। होया कि उत्थे लाल किले तो बेसिकली क्योंकि जो थोड़े मुताबिक की है पर जो प्रचार जा रहा मुख मुलजम थानू बनाया जाता है, तो अपने आगुओं ने मैंने यही कहा भी ढा लाती बहुत व्डा नुकसान करता, तो वो तो बहुत कुछ कह रहे हैं, पर थोड़े मुताबिक की है
ਨਹੀਂ ਨਹੀਂ ਬਾਈ ਲਾਲ ਕਿਲੇ ਦੀ ਘਟਨਾ ਲਾਲ ਕਿਲੇ ਦੀ ਜਿਹੜੀ ਘਟਨਾ ਨਾ ਤੁਸੀਂ ਜਦੋਂ ਇੱਕ ਇਹੋ ਜਿਹੇ ਭਾਸ਼ਣ ਦੇ ਦੇ ਕੇ ਲੋਕਾਂ ਦੇ ਉਹ ਜਜ਼ਬਾਤ ਜਗਾਤੇ ਦੇਖੋ ਜਦੋਂ ਸਾਡੇ ਪੁਰਾਣੇ ਮੋਰਚੇ ਵੀ ਲੱਗਦੇ ਰਹੇ ਆ ਨਾ ਉਸ ਵੇਲੇ ਦੀ ਲੀਡਰਸ਼ਿਪ ਇਹ ਬਹੁਤ ਬਹੁਤ ਹੀ ਰਿਸਪੋਂਸੀਬਿਲਿਟੀ ਨਾਲ ਬਿਆਨ ਦਿੰਦੀ ਹੁੰਦੀ ਸੀ ਉਸ ਵੇਲੇ ਇਹ ਕਹਿੰਦੇ ਜਦੋਂ ਰਾਸ਼ਟਰਪਤੀ ਭਵਨ ਬਣ ਰਿਹਾ ਸੀ ਨਾ ਉਦੋਂ ਇੱਕ ਗੁਰਦੁਆਰਾ ਸਾਹਿਬ ਦੀ ਕੰਧ ਉੱਥੇ ਰਾਸ਼ਟਰਪਤੀ ਭਵਨ 'ਚ ਆ ਗਈ ਉਹ ਅੰਗਰੇਜ਼ਾਂ ਨੇ ਬਣਾਇਆ ਰਾਸ਼ਟਰਪਤੀ ਭਵਨ ਤਾਂ ਹੈ ਨਾ ਉਹ ਕੰਧ ਉਹਨਾਂ ਨੇ ਢਾਹਤੀ ਅਤੇ ਉਸ ਵੇਲੇ ਸਿੱਖਾਂ ਨੇ ਮੋਰਚਾ ਲਾਇਆ ਫਿਰ ਸਿੱਖਾਂ ਨੇ ਜਦੋਂ ਮੋਰਚਾ ਲਾਇਆ ਵੀ ਸਾਡੀ ਕੰਧ ਢਾਹਤੀ ਇਹ ਤਾਂ ਸਾਡੇ 'ਤੇ ਸਿੱਧਾ ਤੁਸੀਂ ਸਾਡੀ ਜਿਹੜੀ ਇਹ ਕਹਿ ਲਓ ਵੀ ਗੁਰੂ ਸਾਹਿਬ ਦੀ ਇੱਕ ਜਗ੍ਹਾ ਹੋਵੇ ਉਹਦੀ ਬਾਉਂਡਰੀ ਤੁਸੀਂ ਐਂ ਚੱਕ ਦਿਓ ਤੁਸੀਂ ਸਾਡੇ ਨਾਲ ਕੋਈ ਕੰਸਲਟ ਨਾ ਕਰੋ ਕੋਈ ਗੁਰਦੁਆਰਾ ਸਾਹਿਬ ਦੀ ਕਮੇਟੀ ਤੋਂ ਵੀ ਕੋਈ ਤੁਸੀਂ ਫੈਸਲਾ ਨਾ ਲਓ ਤੁਸੀਂ ਜ਼ਰੂਰਤ ਵੀ ਨਹੀਂ ਸਮਝੀ ਵੀ ਸਾਡੇ ਨਾਲ ਗੱਲ ਕੀਤੀ ਜਾਵੇ ਸਿੱਖਾਂ ਨੇ ਮੋਰਚਾ ਲਾਤਾ ਆਪਣੇ ਉਸ ਵੇਲੇ ਦੇ ਬੰਦਿਆਂ ਨੇ ਉਦੋਂ ਜਦੋਂ ਜਿਹੜੇ ਲੀਡਰ ਸੀ ਮੈਨੂੰ ਲੱਗਦਾ ਸੰਤ ਫਤਿਹ ਸਿੰਘ ਸੀ ਜਾਂ ਜਿਹੜੇ ਹੋਰ ਲੀਡਰ ਸੀ ਉਸ ਵੇਲੇ ਉਹਨਾਂ ਨੇ ਬਾਈ 1913 ਦੀ ਗੱਲ ਕਰ ਰਿਹਾ ਇਹ ਮੈਂ ਉਸ ਵੇਲੇ ਜਿਹੜੇ ਜਜ਼ਬਾਤ ਜਗਾਏ ਨਾ ਲੋਕਾਂ ਦੇ ਇਹ ਜਗਾਏ ਵੀ ਸਾਡਾ ਇਹ ਮੋਰਚਾ ਇਹਦੇ ਆਦਰਸ਼ ਪੰਜਵੇਂ ਪਾਤਸ਼ਾਹ ਇੱਥੇ ਉਨੀ ਹੀ ਸ਼ਾਂਤੀ ਨਾਲ ਅਸੀਂ ਕੁਰਬਾਨੀਆਂ ਦੇਣੀਆਂ ਸਿਰ ਦੇਣੇ ਆ ਸਮਝ ਲਓ ਗੱਲ ਜਿਵੇਂ ਪੰਜਵੇਂ ਪਾਤਸ਼ਾਹ ਨੇ ਦਿੱਤੇ ਸੀ ਅਸੀਂ ਕੋਈ ਹਿੰਸਾ ਨਹੀਂ ਕਰਨੀ ਕਿਸੇ 'ਤੇ ਹੱਥ ਨਹੀਂ ਚੱਕਣਾ ਜੇ ਸਾਡੇ ਗੋਲੀਆਂ ਵੀ ਮਾਰਨ ਤੁਸੀਂ ਇਹ ਕਹਿਣਾ ਵੀ ਯਾਰ ਗੋਲੀ ਬਾਅਦ 'ਚ ਮਾਰ ਲਈ ਪਹਿਲਾਂ ਮੈਨੂੰ ਇੱਕ ਇੱਟ ਲਾ ਆਉਣ ਦੇ ਬਾਅਦ 'ਚ ਮੇਰੇ ਸੱਟ ਮਾਰ ਲਈ ਮੇਰੇ ਡੰਡਾ ਮਾਰ ਲਈ ਸਿਰ 'ਚ ਪਹਿਲਾਂ ਮੈਨੂੰ ਇੱਕ ਇੱਟ ਲਾ ਆਉਣ ਦੇ ਆਹ ਜਜ਼ਬਾਤ ਜਗਾਏ ਇਹ ਜਜ਼ਬਾਤ ਜਦੋਂ ਲੋਕਾਂ ਦੇ ਜਗਾਏ ਲੋਕਾਂ ਨੇ ਉਸੇ ਤਰ੍ਹਾਂ ਬਿਹੇਵ ਕੀਤਾ ਉਦੋਂ ਉਹਨਾਂ ਨੇ ਕਿਹਾ ਵੀ ਮੈਨੂੰ 100 ਸਿਰ ਚਾਹੀਦੇ ਆ ਜਿਹੜੇ ਉਸ ਵੇਲੇ ਦੇ ਲੀਡਰ ਸੀ ਲੋਕਾਂ ਨੇ ਉਸੇ ਤਰ੍ਹਾਂ ਆ ਕੇ ਉਹਨਾਂ ਦੇ ਨਾਲ ਖੜ੍ਹੇ ਹੋਏ ਕਿਸੇ ਨੇ ਕੋਈ ਹਿੰਸਕ ਗੱਲ ਨਹੀਂ ਕੀਤੀ ਕਿਉਂ ਕਿਸ ਤਰ੍ਹਾਂ ਦੇ ਜਜ਼ਬਾਤ ਜਗਾਉਣੇ ਹੋ ਤੁਸੀਂ ਉਹਦਾ ਕਲੋਜ਼ਰ ਵੀ ਉਸੇ ਤਰ੍ਹਾਂ ਹੋਊਗਾ ਇਸ ਵੇਲੇ 26 ਜਨਵਰੀ ਨੂੰ ਲੋਕਾਂ ਨੂੰ ਕਿਵੇਂ ਕੀ ਕੁਛ ਬਿਆਨ ਦੇ ਕੇ ਇਕੱਠਾ ਕੀਤਾ ਗਿਆ ਤੁਹਾਡੇ ਯਾਦ ਆ ਤੁਸੀਂ ਤਾਂ ਇਸ ਜਰਨਲਿਸਟ ਦੀ ਦੁਨੀਆ 'ਚੋਂ ਪੰਜਾਬ ਦੇ ਸਾਡੇ ਬੜੇ ਸੀਨੀਅਰ ਅਤੇ ਰਿਸਪੋਂਸੀਬਲ ਜਰਨਲਿਸਟ ਹੋ ਤਾਂ ਆਪਾਂ ਨੂੰ ਤਾਂ ਪਤਾ ਕਿ ਇਹੋ ਜਿਹੀਆਂ ਸਟੇਟਮੈਂਟਸ ਦੇ ਕੇ ਗੈਰ ਜ਼ਿੰਮੇਦਾਰਾਨਾ ਸਟੇਟਮੈਂਟਸ ਦੇ ਕੇ ਲੋਕਾਂ ਨੂੰ ਇਕੱਠਾ ਕੀਤਾ ਗਿਆ ਕਿਹੜੇ ਜਜ਼ਬਾਤ ਜਗਾਏ ਗਏ ਉਹਨਾਂ ਦੇ ਉਹਦਾ ਕਲੋਜ਼ਰ ਨਹੀਂ ਪਤਾ ਸੀ ਕਿੱਥੇ ਹੋਣਾ ਪਤਾ ਸੀ ਨਾ ਪਰ ਨਹੀਂ ਪਤਾ ਸੀ ਇਹਨਾਂ ਨੂੰ ਨਹੀਂ ਪਤਾ ਸੀ ਵੀ ਇਹਨਾਂ ਨੂੰ ਐਂ ਸੀ ਵੀ ਲੋਕ ਬੁਲਾ ਲਓ ਉਦੋਂ ਬਾਅਦ ਕੋਈ ਨਹੀਂ ਉਹ ਕਹਿੰਦੇ ਸਾਨੂੰ ਇਹ ਨਹੀਂ ਹੁੰਦਾ ਹੁੰਦਾ ਪਰ ਉਹ ਕਹਿੰਦੇ ਸਾਨੂੰ ਇਹ ਨਹੀਂ ਨਾ ਪਤਾ ਸੀ ਵੀ ਵਿੱਚੋਂ ਕੋਈ ਦੀਪ ਸਿੱਧੂ ਵੀ ਇਹ ਕੰਮ ਕਰ ਦੂੰਗਾ ਉਹ ਬਲੇਮ ਤਾਂ ਤੁਹਾਡੇ ਮੁੱਖ 'ਤੇ ਤੁਹਾਨੂੰ ਮੰਨ ਰਹੇ ਨਾ ਇਹੀ ਗੱਲ ਮੈਂ ਤੁਹਾਨੂੰ ਦੱਸਦਾ ਇਹ ਗੱਲ ਨਾਲ ਇਹ ਵੀ ਕਰਨਾ ਉਹ ਕਹਿੰਦੇ ਜੇ ਅਸੀਂ ਜੇ ਲਾਲ ਕਿਲੇ 'ਤੇ ਵੀ ਗਏ ਆ ਜੇ ਨੌਜਵਾਨ ਚਲੋ ਭੁੱਲੇ ਭਟਕੇ ਸਾਡੇ ਆ ਪਰ ਸਾਡਾ ਕੰਮ ਹਿੰਦੂ ਵੀ ਸਾਡੇ ਇਸ ਅੰਦੋਲਨ ਦਾ ਹਿੱਸਾ ਮੁਸਲਿਮ ਵੀ ਇਸ ਅੰਦੋਲਨ ਸਾਰੇ ਧਰਮਾਂ ਦੇ ਲੋਕ ਯਾਨੀ ਕਿ ਫਿਰ ਇਹ 'ਚ ਜਿਹੜੀ ਲੜਾਈ ਹੈ ਕਹਿੰਦੇ ਕਿਸਾਨੀ ਝੰਡੇ ਦੀ ਆ ਇਹ ਨਿਸ਼ਾਨ ਸਾਹਿਬ ਦੀ ਨਹੀਂ ਆ ਉਹ ਕਿਉਂ ਚਲਾਇਆ ਬਾਈ ਇੱਕ ਮਿੰਟ ਮੇਰੀ ਗੱਲ ਸੁਣੋ ਤੁਹਾਡੇ ਯਾਦ ਹੈ ਇੱਕ ਵਾਰੀ ਵਿੱਚ ਦੀ ਸਾਡੇ ਕਿਸਾਨ ਆਗੂ ਜਿਹੜੇ ਆ ਉਹਨਾਂ ਨੇ ਇਹ ਸਟੇਟਮੈਂਟ ਦਿੱਤੀ ਸੀ ਵੀ ਨਿਸ਼ਾਨ ਸਾਹਿਬ ਨਾ ਲਾਓ ਦਿੱਤੀ ਸੀ ਉਸ ਵੇਲੇ ਕੀ ਖਿਲਾਫਤ ਹੋਈ ਸੀ ਜ਼ਿਆਦਾ ਲਾਤੇ ਸੀ ਸਾਡੇ ਬੰਦਿਆਂ ਨੇ ਨਿਸ਼ਾਨ ਸਾਹਿਬ ਕਿੰਨੀ ਖਿਲਾਫਤ ਹੋਈ ਸੀ ਇਸ ਗੱਲ ਦੀ ਇਸ ਅੰਦੋਲਨ ਨੂੰ ਨਿਸ਼ਾਨ ਸਾਹਿਬ ਦੀ ਅਗਵਾਹੀ 'ਚ ਤਿਰੰਗੇ ਦੀ ਅਗਵਾਹੀ 'ਚ ਅਤੇ ਕਿਸਾਨੀ ਝੰਡੇ ਦੀ ਅਗਵਾਹੀ 'ਚ ਲੜਿਆ ਜਾ ਰਿਹਾ ਇਸ ਗੱਲ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ ਜਦੋਂ ਲਾਲ ਕਿਲੇ 'ਚ ਗਏ ਹਾਂ ਉਦੋਂ ਵੀ ਇਹਨਾਂ ਤਿੰਨਾਂ ਝੰਡਿਆਂ ਦੀ ਅਗਵਾਹੀ 'ਚ ਗਏ ਹਾਂ ਤੁਸੀਂ ਉਹ ਸਾਰੇ ਵੀਡੀਓ ਦੇਖ ਲਓ ਕਿਸੇ ਟਰੈਕਟਰ 'ਤੇ ਨਿਸ਼ਾਨ ਸਾਹਿਬ ਲੱਗਿਆ ਕਿਸੇ 'ਤੇ ਤਿਰੰਗਾ ਲੱਗਿਆ ਹਰਿਆਣੇ ਵਾਲਿਆਂ ਨੇ ਮੋਸਟਲੀ ਤਿਰੰਗਾ ਲਾਇਆ ਹੋਇਆ ਪੰਜਾਬ ਵਾਲਿਆਂ ਨੇ ਨਿਸ਼ਾਨ ਸਾਹਿਬ ਲਾਇਆ ਹੋਇਆ ਕਿਸਾਨੀ ਦਾ ਝੰਡਾ ਲਾਇਆ ਹੋਇਆ ਹੈ ਨਾ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਆਪਣਾ ਝੰਡਾ ਜਦੋਂ ਲਾਲ ਕਿਲੇ ਜਿਹੜੇ ਬੰਦੇ ਪਹੁੰਚੇ ਮੇਰੇ ਤੋਂ ਤਾਂ ਬਹੁਤ ਪਹਿਲਾਂ ਪਹੁੰਚੇ ਹੋਏ ਸੀ ਤੁਸੀਂ ਵੀਡੀਓ ਸਭ ਕੁਛ ਹੁਣ ਤਾਂ ਪਬਲਿਕ ਆ ਜਦੋਂ ਤੁਸੀਂ ਉੱਥੇ ਜਾਂਦੇ ਹੋ ਤਾਂ ਉੱਥੇ ਕਿਹੜੀ ਕਿਹੜੀ ਪੋਸਟ ਦੇ ਉੱਤੇ ਤੁਸੀਂ ਦੇਖਦੇ ਹੋ ਨਿਸ਼ਾਨ ਸਾਹਿਬ ਜਾਂ ਹੈ ਨਹੀਂ ਸੀ ਨਹੀਂ ਬਾਈ ਆਲਰੇਡੀ ਸਾਨੂੰ ਤਾਂ ਪਹਿਲਾਂ ਹੀ ਖਬਰ ਇਹ ਮਿਲ ਗਈ ਸੀ ਵੀ ਚੜਾਤਾ ਜੀ ਨਿਸ਼ਾਨ ਸਾਹਿਬ ਗੁੰਬਦਾਂ 'ਤੇ ਨਿਸ਼ਾਨ ਸਾਹਿਬ ਲਾਏ ਹੋਏ ਆ ਹੈ ਨਾ ਜਦੋਂ ਪਹੁੰਚੇ ਵੀ ਬੰਦੇ ਆਪਣੇ ਗੁੰਬਦਾਂ 'ਤੇ ਚੜੇ ਹੋਏ ਆ ਨਿਸ਼ਾਨ ਸਾਹਿਬ ਉੱਤੇ ਲੱਗਿਆ ਸੀ ਸੈਂਟਰ 'ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਦੋਂ ਮੈਂ ਉੱਤੇ ਗਿਆ ਹਾਂ ਹੈ ਨਾ ਉਦੋਂ ਸੈਂਟਰ 'ਤੇ ਬੰਦੇ ਚੜ੍ਹਦੇ ਸੀ ਪਹਿਲਾਂ ਦੋ ਬੰਦੇ ਚੜ੍ਹੇ ਉਹਨਾਂ ਨੇ ਥੱਲੇ ਉਤਾਂ ਤੋਂ ਨਹੀਂ ਚੜਿਆ ਗਿਆ ਫਿਰ ਕੋਈ ਤੀਜਾ ਬੰਦਾ ਚੜਿਆ ਔਰ ਮੈਂ ਤਾਂ ਉਸ ਉਹਨੂੰ ਜਾਣਦਾ ਵੀ ਨਹੀਂ ਸੀ ਬਾਅਦ 'ਚ ਪਤਾ ਲੱਗਿਆ ਆਪਾਂ ਨੂੰ ਜੁਗਰਾਜ ਆ ਉਹ ਜੁਗਰਾਜ
देखो जुगराज भी सामने आजूगा, सच्चाई तो सामने आ गई तो होर भी सामने आजू ना। मैं जुगराज नूं जानदा जिहड़ा बंदा उत्ते चढ़िया उत्थे ही बंदा मैनू उह मिलिया है ना। उत्थे जे असी आपदी एजिटेशन एक अंदोलन का पार्ट हाँ उत्थे जे आपां इह गल कह रहे हैं बोले सोहने हाल सति श्री अकाल तां रोज़ आपां तुहानूं तां पता सिंघू मोर्चे ते रोज़ लाउंदे हुण तुसीं कितें जमानत मुआफ़ी मंग के तां नहीं भी मेरे तो गलत हो गया तुसीं मेरी प्लीडिंग्स पढ़ लो। ये तो अखबार च आया नैशनल न्यूज़पेपर च आया भी दीप सिद्धू नूं निशान साहब चढ़ाउण ते कोई भी रिग्रैट नहीं आ। क्यों नहीं आ इहदा रीज़न मैं तुहानूं दस्सदा। कहिंदे ओ भी इह भी कहिंदे ओ भी मैं तां जी पुलिस दा साथ देण गया सी। नहीं नहीं जो रात पहरे ते हुंदे सी कई वारी जो साडियां निहंग सिंह जथेबंदियां जिथे बैठिया उतों गां पुलिस वाले बैठे आ उहनां नूं असीं खवाउंदे पिआउंदे उहनां नाल गल्लां करदे सी क्योंकि साडे ही बंदे आ उह। वो आप कहिंदे यार असीं तां आप किसानां परिवारां दे बंदे आ साडी तां सपोर्ट तुहाडे नाल आ पर की करिए जिवें हस्तिनापुर वांगू असीं तां इहदे नाल बन्ने होए आ सरकार नाल बन्ने होए आ जिवें भीष्म पितामा हस्तिनापुर नाल बन्निया होया सी है ना। हुण गल की आ जदों बई उत्थे गए तिरंगा पिछे लग्या होया अगे साडे बंदिया ने निशान साहब ते किसानी झंडा लाता असी कहने भी असी उस देश च रहने जिथे डायवर्सिटी आ इस डायवर्सिटी च जिथे व्यापकता ये साड़ी यूनिटी आ फिर एक खाली पोस्ट तो किड्डी क गल आ यार सोचो तो सही तुसी जदों गुरु तेग बहादुर साहब जाके कुरबानी देंदे आ दिल्ली वो इस निशान साहब की अगवाही च ही देंदे आ उन्हां नूं हिंद की चादर कहने असी उस निशान साहब नूं अज तुसी बदनाम करते हो ये तो दिल्ली के हर घर ते होना चाहिए उस रैबर ने उस गुरु ने कुरबानी दिती ते ओ जुलम ठल्लिया जदों औरंगजेब रोज़ सवा मान जनेऊ लाउंदा हुंदा सी इह भुल गए गल्लां सेंस ऑफ हिस्टरी खत्म हो गई। सो मैं जिहड़ी गल कहनी चाह रहा इहनू बदनाम किया गया इस पूरी गल नू इहनू सरकार ने बदनाम किया ते साडे लोकां ने जाण के उहदे च हिस्सा पाया ते एक बंदे दे सिर ते सारी गल मड़ी गई उह दीप सिद्धू आ दीप सिद्धू नू जाण के बदनाम किया गया क्योंकि दीप सिद्धू तो सरकार तो इस गल ते डरदी सी भी ये बंदे कोले इंटलैक्ट आ इहदे कोले आइडियाज़ आ ये मोबिलाइज कर सकदा इहदे कोले जर्म्स आ ये जर्म्स ये कुछ खड़ा कर सकदा पर शक तो ये भी चीज़ उन्हां दे मन च ये चीज़ां भी तो पैदा होण कर रही हैं भी कोई भी जिन्ने भी नौजवान पुलिस ने फड़े क्रिमिनल नहीं सी कोई भी नहीं सी कोई नहीं सी हाँ ते क्रिमिनल कौन सी उन्हां नूं क्यों फिर इन्ना ज्यादा कुट्टिया मारिया दीप सिद्धू नूं क्यों डरदे नहीं किसे नूं नहीं कुट्टिया बहुत कहंदे आ जदों बाहर हुंदे आ जी जेल तों जमानत हुंदी आ जी भाई मेरे नाल ही सी सारे बंदे ए जिहड़े इकबाल मेरे नाल सी एक ओह हरिंदर खालसा कि किहड़ा सी ओह मेरे नाल सी जिहड़े बंदे ने उत्थे गतका खेडिया ठीक आ नहीं नहीं बाद दे विच जिहड़े बहुत ज्यादा जिन्हां ने हत्थ च निशान साहिब फड़े सी जां तिरंगे वाले भी पिंड कनौली तो रोपड़ दा ही पिंड है उत्थों मुंडा धर्मिंदर बाद विच उन्हां ने दस्सिया भी सानूं तां बहुत कुट्टिया जी जिहड़े जिहड़े मेरे नाल सी बंदे देखो मैनूं उहनां दा नहीं पता पर जिहड़े मेरे नाल मैडिकल कराउण असीं रोज़ जांदे सी इकट्ठे तीन बंदे मेरे नाल वक्खरे सैल च सी है ना उस इंटरोगेशन सेंटर च जिहदे च मैं सी बाबा सुखदेव सिंह जेल च पूरा टाइम मेरे नाल सी किसे दे इक डंडा भी नहीं मारिया। देखो जिहड़ी गल सच्ची नहीं है वह सच्ची नहीं है नहीं तू क्योंकि हुण जदों तक तुसीं गल करदे सी मोर्चे दे विच सीगे उदों तक तुसीं ज बेशक किसान आगू तुहाडे खिलाफ़ बोलदे सी तुसीं इक गल कहिंदे सी भी कोई गल नहीं बोली जाण दो आपां किसान आगूआं दा भी साथ देणा ਆਪਾਂ ਮੋਰਚੇ ਦੇ ਵਿੱਚ ਵੀ ਉਹੀ ਕਹਿੰਦੇ ਹਾਂ ਬਿਲਕੁਲ ਪਰ ਫਿਰ ਉਹ ਹੁਣ ਵੀ ਖਿਲਾਫ ਨੇ ਤਾਂ ਉਹ ਕਿਉਂ ਖਿਲਾਫ ਨੇ ਉਹਨਾਂ ਨੂੰ ਕਿ ਉਹਨਾਂ ਨੇ ਤਾਂ ਤੁਹਾਡੇ ਤੋਂ ਕੋਈ ਲਾਹਾ ਨਹੀਂ ਲੈਣਾ ਜਾਂ ਉਹਨਾਂ ਦਾ ਕੀ ਨੁਕਸਾਨ ਹੋਣਾ ਬਈ ਉਹ ਤੁਹਾਡੇ ਪੱਖ 'ਚ ਨਹੀਂ ਹੋ ਰਹੇ ਨੇ ਬਈ ਉਹੀ ਗੱਲ ਆ ਪਤਾ ਕੀ ਆ ਇਹਨਾਂ ਕਿਸਾਨ ਜਿਹੜੇ ਸਾਡੇ ਆਗੂ ਆ ਸਾਡੇ ਲੀਡਰ ਆ ਦੇਖੋ ਮੇਰੇ ਤਾਂ ਉਹ ਸੀਨੀਅਰ ਆ ਸਾਡੇ ਬਜ਼ੁਰਗ ਆ ਉਹਨਾਂ ਦੀ ਮੈਂ ਇੱਜ਼ਤ ਕਰਦਾ ਹੁਣ ਤੁਸੀਂ ਮੇਰੇ ਕਿਸਾਨ ਉਦੋਂ ਲਾਲ ਕਿਲੇ 'ਤੇ ਜਿਹੜੀ ਸਪੀਚ ਆ ਉਹ ਵੀ ਕੱਢ ਲਓ ਉਹਦੇ 'ਚ ਵੀ ਇਹੀ ਕਿਹਾ ਹੋਇਆ ਉਹ ਸਾਡੇ ਬਜ਼ੁਰਗ ਆ ਅਸੀਂ ਉਹਨਾਂ ਦੀ ਅਗਵਾਈ 'ਚ ਹੈ ਨਾ ਅਤੇ ਹਮੇਸ਼ਾ ਹੀ ਮੈਂ ਇੱਜ਼ਤ ਦਿੱਤੀ ਆ ਜਦੋਂ ਵੀ ਆਪਾਂ ਕਿਸੇ ਪਲੇਟਫਾਰਮ 'ਤੇ ਗਏ ਹਾਂ ਅਤੇ ਅੱਜ ਵੀ ਮੈਂ ਉਹੀ ਕਹਿੰਦਾ ਪਰ ਉਹ ਕਿਉਂ ਖਿਲਾਫ ਆ ਇਹਦੀ ਜੋ ਮੈਂ ਗੱਲ ਸਮਝ ਸਕਦਾ ਦੀਪ ਸਿੱਧੂ ਇੱਕ ਐਂਟਰਟੇਨਮੈਂਟ ਦਾ ਫਿਲਮ ਇੰਡਸਟਰੀ ਦਾ ਬੰਦਾ ਉਹਦਾ ਇੱਕ ਆਪਦਾ ਸਪੋਰਟ ਬੇਸ ਆ ਉੱਥੇ ਉਸ ਸਪੋਰਟ ਬੇਸ ਨੇ ਉਹਨੂੰ ਜਦੋਂ ਉਹ ਆਪਦੀ ਹੋਂਦ ਦੀ ਲੜਾਈ 'ਚ ਆਇਆ ਉੱਥੇ ਵੀ ਉਹਨੂੰ ਸਾਥ ਦਿੱਤਾ ਨਾਲ ਨਾਲ ਹੋਰ ਵੀ ਲੋਕ ਜੁੜੇ
पंजाब दे लोग जुड़े, बाहरों लोग जुड़े। दीप सिद्धू एक मीडिया फेस बन गया, दीप सिद्धू एक वो फेस बन गया जिहड़ा नैशनली भी, जे NDTV ने गल करनी होवे, राजदीप सरदेसाई ने करनी होवे, बरखा दत्त ने करनी होवे, ठीक है, या होर जिहड़े उत्थे सीनियर जर्नलिस्ट उन्हां ने करनी होवे तां दीप सिद्धू नूं ओह लैंदे सी, टाइम्स नाउ वाले ने करनी होवे तां दीप सिद्धू नूं बिठा लैंदे। इह विवाद पंथक सोच या कामरेड सोच दा तां नहीं है नाल? नहीं नहीं है, देखो आइडियोलॉजीज दा डिफरेंस तां है, पर इहदे च मेन जिहड़ी गल तुसीं इह सोचो, तुसीं एक कॉम्पीटिशन कर रहे होंदे हो आपदे बंदिआं नाल, कौन अगे निकलदा, कौन ज़्यादा चमकदा, एक ह्यूमन टेंडेंसी आ, उत्थे इनसिक्योरिटी पैदा होनी लाजमी लाजमी आ। वो इनसिक्योरिटी ने उन्होंने आपदी ये लग्या भी इहदियां पोलिटिकल एंबिशनज लगदियां सानू, नहीं तो बाकी भी तो आउंदे आ, वो तो एक एक दिन आके बाकी जिहड़े साडे कलाकार आउंदे आ लंगर की सेवा करके उत्थे माड़ा मोटा बोल के मुड़ जांदे आ, ये तो यार 6 महीनों तो इहदे अंदर आ। हुण दीप सिद्धू जज्बाती तौर पर भी इहदा पार्ट सी किसान अंदोलन का, तो हुण भी आ इंटलैक्चुअली भी, देखो कले जज्बाती जे आप होइए ना तो आप थोड़ी देर तो बाद आप कहने भी चलो यार हुण आपका काम कुम करते हैं, पर नाल इंटलैक्चुअली भी, क्योंकि साढ़े पंजाब असी जो होंद की लड़ाई कहने साढ़े कल्चरल इंस्टीट्यूशनस, साढ़े रिलीजियस इंस्टीट्यूशनस, साढ़े फैमिली इंस्टीट्यूशन, साड़ी सिविल सोसायटी सब कुछ खत्म कर देनगियां ये जिहड़ियां कारपोरेट पॉलिसीज़ है, क्योंकि कारपोरेट पॉलिसीज़ आ जिहड़ियां वो कैपिटलिज्म दे आधार पर बन रही, तो इस करके साड़ी होंद की लड़ाई बनी खड़ी है। दीप सिद्धू ने इंटलैक्चुअली एंड जज्बाती तौर पर दोनों पक्षों तो साथ दिता, उन्होंने आपकी स्पेस थ्रैटनड हुई लगी, फिर जो तुम उस उन्होंने एक आइडियोलॉजी के आइडिए फिट नहीं बहते तो उन्होंने थोनों फिर प्रो स्टेट कहना हों। आम तौर पर गल जी मैं स्पैशली जोड़े साढ़े लैफ्ट जथेबंद उन्होंने हूँ मैं गल स्टडी करके ये गल समझी है, हूँ प्रो स्टेट भी है तो सरकार का बंदा, पर सानू नहीं ऐ करना चाहिए। मैं अज भी कहना असी ना तो पंथक सोच ते कामरेड सोच दे इस कॉन्फ्लिक्ट दे विच गए सी, सानू कोई नवे कॉन्फ्लिक्ट उत्थों नहीं खड़े करने चाहिए, सानू रल के चलना चाहिए। दीप सिद्धू अज भी उन्हां दा सोल्जर आ, पहला भी उन्हां दा ही सोल्जर सी, हुण मैं फिर उन्हां नू निम्रता सहित यह गल जे तुसीं उन्हां दे सोल्जर सी तां उन्हां ने 25 नू जां 24 नू ही अपना मैप चेंज कर देंदे आ, फिर तुसीं उन्हां दे मैप दे उत्ते क्यों नहीं जाते, फिर अपना सिर्फ एक जथेबंदी की कॉल दे नाल तुसीं तां उह भी लाल किले ते तुसीं भी लाल किले? नहीं भाई उही सी ना, देखो मैप ते जदों मैं 11:45 उठिया 26 तरीक सवेरे, 7:30 सवेरे सुत्ता सी, वो पूरी रात तो सुते नहीं उत्थे जो 25 नूं सारा कुछ होया, जो 25 नूं रात है ना, फिर 12:15 मैं मूरथल तो निकलिया, मूरथल तो निकल के मैं 2 बजे पहुंचिया, जदों 11:30 तक लोग उत्थे पहुंच चुके सी लाल किले, तुसी वीडियोस देख लो उदों तक बैरीकेड पहुंचना भाई फिर जरूरी सी, देखो जरूरी सी, बहुत जरूरी सी भाई, क्यों जदों तुसी मोर्चे चों एजिटेशन चों लोगों के प्रति थोड़ी जिम्मेवारी आ उत्थे, जदों मैं लाल नाले कहने मैं किसान आगुआं दी रिस्पैक्ट मैं उन्हां दे नाल आ, ते जे तुसी किसान आगुआं दे नाल हो ਤਾਂ ਫਿਰ ਲਾਲ ਕਿਲੇ 'ਤੇ ਆਗੂ ਤਾਂ ਕਹਿੰਦੇ ਅਸੀਂ ਇੱਥੇ ਖੜ੍ਹੇ ਸੀਗੇ? ਨਹੀਂ ਨਹੀਂ ਨਹੀਂ, ਲਾਗੂਆਂ ਨੇ ਭੰਦੇਰ ਸਾਹਿਬ ਨੇ ਅਤੇ ਮਨਜੀਤ ਰਾਏ ਨੇ ਇਹ ਕਾਲ ਦਿੱਤੀ ਲਾਲ ਕਿਲੇ ਪਹੁੰਚੋ, ਤੁਹਾਨੂੰ ਦਿੱਤੀ ਕਾਲ ਕਿਸੇ ਨੇ ਪਬਲਿਕਲੀ? ਉਹ ਇੰਟਰਵਿਊ ਦੇਖ ਕੇ ਤਾਂ ਉਹ ਭੰਦੇਰ ਦੀ ਦੇਖੀ ਆ, ਹਾਂ, ਔਰ ਮਨਜੀਤ ਰਾਏ ਦੀ ਵੀ, ਮਨਜੀਤ ਰਾਏ ਦੀ ਮੱਕੜਬਾਈ ਨੇ ਹੀ ਉੱਥੇ, ਕਿਉਂਕਿ ਲੋਕਾਂ 'ਚ ਆਪ ਅਤੇ ਲੀਡਰਾਂ 'ਚ ਉੱਥੇ ਆਪਸ 'ਚ ਕੋਨਫਲਿਕਟ ਹੋ ਗਿਆ, ਉਹ ਲੜ ਪਏ ਆਪਸ 'ਚ, ਫਿਰ ਉਦੋਂ ਬਾਅਦ ਲੀਡਰ ਇਹ ਗੱਲ ਮੰਨੇ ਵੀ ਲਾਲ ਕਿਲੇ ਚੱਲੋ है ना, आपा पीस, इन्हां ने यह भी गल कही, देखो लीडर ने भंदेर साहब ने बड़ी इंपॉर्टेंट गल कही भी आप पीसफुली आराम नाल उत्थे लाल किला जाके बैठो, कोई भी नहीं चाहुंदा सी वॉयलेंस होवे, वॉयलेंस उत्थे होई, उहदा रीज़न की सी, इह तां मैं मौजूद नहीं सी जदों उत्थे वॉयलेंस होई जां कुटमार होई है जां पुलिस नाल कीती आ, क्योंकि मैं नहीं होण देनी सी, जदों मैं कहा पुलिस की हैल्प की थी, मैं तो वॉयलेंस होके हट गई सी जां हो रही सी? नहीं नहीं नहीं, मैं तो निकल गया सी, उदों बाद वॉयलेंस होई आ झंडा लगे ना उत्थों दा माहौल ते उत्थों दा जाहो जलाल ही कुछ वखरा सी, ओ एक इतिहासिक पल सी भी असीं कित्थों तक जाके, एक मैं तुहानूं गल दसदा जिते भगत सिंह ने ते राजगुरु सुखदेव ने असैम्बली च बंब सिटे आ, है ना, क्यों किया
आप हिस्टरी की गल करते हैं, हिस्टरी के नाल रेलीवेंस चीज़ों की गल करते हैं, रोस दे लई कीता, रोस लई कीता, सिंबोलिकली कीता, बंदे तो नहीं मारे, असी की कीता, रोस ही सी ना साडा, प्रोटेस्ट की है, रोस ही है ना, रोस च साडी इंटरनेशनल लेवल ते जे आवाज़ गई है साडा, वो रोस ही सी भी असी आपदे झंडे उत्थे दर्ज करा गए भी इस कंट्री च जिथे इन्नी डायवर्सिटी है, इन्नी वड्डी व्यापकता, उत्थे तुसी सेंट्रल पॉलिसीज़ ना बनाओ, है ना। तो डायवर्सिटी की मेन एग्जाम्पल थोड़े सामने आ, किसानी का झंडा, निशान साहब, तिरंगा, तो बाकी भी होर ज, मैं ये भी नहीं कहता असी बाकी किसी नूं निगेट करिए, नहीं किसी नूं ना निगेट करिए, है ना, क्योंकि हर तरह की व्यापकता, हर तरह की डायवर्सिटी, हर तरह का डायवर्स कल्चर, बायोडायवर्सिटी बहुत जरूरी है, तो यही ब्यूटी है नेचर की। हुण आपां उत्थे गए कीता कि कुछ गलत नहीं कीता सी, एक्सैप्ट उत्थे वॉयलेंस नहीं होनी चाहीदी सी, उहदे लई किसे लीडर नूं पहुँचना चाहीदा सी, मैं एक्सपैक्ट कर रहा सी लीडरशिप उत्थे आऊगी, क्योंकि मैनू भी नहीं पता सी जदों मैं अंदर वड़िया ना लाल किले दे, मैनू नहीं पता सी उत्थे कोई आया कि नहीं आया, मैनू आए सी जदों उन्होंने कॉल दित्ती आ होणगे उत्थे, उहदे बाद जदों मैं थल्ले आ के ट्रैक्टर ते एक स्पीच दित्ती आ उत्थे, मैं इह गल कही जी जी तुहाडी अगवाही च आए आ ना, तुसीं प्लीज़ आ के प्रोग्राम दिओ, उदू बाद उन्होंने कहा वापस आ जाओ, असं वापस तुर गए, पर बहुत लोगों ने उत्थे वेट कीती, विरोध उदों भी तां विरोध इकोदम ते एवें लगता सी बहुत बड़ा, बहुत ज़्यादा मोर्चे, ये तो मनना पौगा 26 तो बाद ढाल लगी मोर्चे नूं, बई इको ही गल मैं तुहानूं दसदा, 26 तो बाद मोर्चे की उस वेले साडा अंदोलन की एक पीक सी, हुण इहदे ते गल वक्खरी करांगे भी सानूं करना की चाहीदा सी, साडी स्ट्रैटेजी की होनी चाहीदी सी, उह वक्खरी गल करांगे आपां, पर सरकार ने आप बंदे विच वाड़े पहला दिल्ली च, तुहानूं लगदा बंदे वड़ सकदे सी जे सरकार चाहुंदी, उह वी 26 जनवरी नूं दिल्ली तां किहड़े राह ते सी, उह बंदे किहड़े राह नूं, लाल किले वल नूं, इह तां हुण पता नहीं किहड़े राह तों, मैं तां बैरीकेडिंग तोड़न च वी नहीं सी, मेरे तों पहलां बैरीकेडिंग ही टुट्टी पई सी, जिथों दी मैं गया एक वी बैरीकेड नहीं बई उत्थे, फ्री फ्लो आए गए हां जिवें नॉर्मल रूटीन च दिल्ली जांदे आ, एक जगह बस एक पत्थर रख्या होया सी, उत्थों कल्ली कल्ली गली गड्डी कढ़ी जांदे सी, फ्री फ्लो, थोनू लगता भी सरकार सरकार चाहुंदी सी भी बंदे आउण इत्थे, कुछ ना कुछ असी पुलिस नाल माड़ा मोटा करावांगे, बदनाम करांगे, तो जाके मुड़ के मोर्चे नूं असी कंट्रोल करांगे किसी भी ढंग च, उन्हां नूं उत्थों चुका दांगे, उन्हां ही सरकार दे उन्हां बंदियां चों ही तां इक बंदा दीप सिद्धू दसदे आ अपने आगू, उही तां मैं थोनू कहिंदा, पर साडे वालिआं ने 19-21 मारी, है ना, या 21-31 मारी, तुसीं आए कह लो, उन्होंने ये नहीं पता सी भी इत्थे आके लाल किले वड़ के आ काम कर जा, विश्वास हुण तक नहीं हो रहा तुहाडियां गल्लां दा, कारण की है फिर उहदा, विश्वास कराइए किवें, दवाइए, विश्वास किवें दवाओगे, हुंदा नहीं हुंदा, जिन्हें नहीं करना उन्हें नहीं हुंदा हुंदा, तुसीं ये देखो सिंपल गल आ, आके तुसीं ये भी क्या मैं कल्ले कल्ले नूं देख लांगा, वीडियो पाई तुसीं, नहीं वो तो चलो उस वेले दे जज्बात सी, आई फॉरगिव देम ऑल, मैं थोनों यही गल दसदा, मैं सारे नूं इन्हां नूं माफ़ करता, इस ये भी गल मैं एक करता, कल वो कहणगे भी दीप सिद्धू, जदों असीं सवाल करांगे उन्होंने कहना दीप सिद्धू माफ़ करन वाला कौन हुंदा, वो तां आप दोषी है, नहीं नहीं दोषी तां देखो उस परमात्मा अकाल पुरख वाहिगुरू ने डिसाइड करना है ना, पर जिन्ना मैनू बदनाम किया गया, जिन्ना मेरे ते तौमतां लाईआं गईआं, मेरे अंदर भी तां कोई इन्हां दे प्रति जिहड़े जज्बात सी जां गुस्सा सी उहदे लई तां मैनू माफ़ी देनी पऊगी ना, तां ही उह मेरे अंदरों भी तां जाऊगा ना। और अगली गल मैं थोनों दसदा, एक सिंपल एग्जाम्पल दिंदा, गाजीपुर बॉर्डर भी तो टुटिया, बैरीकेटिंग टुटी, टीकरी भी तो टुटी, राजस्थान वाले पास्यों भी तो टुटी, दीप सिद्धू तो कल्ला सिंघू बैठा सी, उन्हां तिन्नां नूं भी दीप सिद्धू लै आया, जिथे तो मेरी कोई प्रेजेंस भी नहीं सी, मैं तो कदे गया ही नहीं, टीकरी गया तो लोहड़ी ते जाके साहब दे नाल लाइव नहीं ना होए, ब्रदर निशान साहब दे नाल लाइव होना गुनाह, वो मानदे आ, इह मानदे आ, ते पहलां जदों बघेल सिंह ने 18 आरी कीता उह गुनाह कर गया सी, साडे सरदार बघेल सिंह ने कीता उह गुनाह सी, कोई मन्नी जावे असीं आपदे निशान साहब तो किवें मुनकर हो जाईए यार, कमाल इह तां गल ही नहीं मेरे समझ आ रही, जिद्दन तुसीं उही गल तां मैं कही, कानूनां नाल वी उपर निशान साहब, बाई जी कानून तां बंदे ने बनाए आ, इह तां अकाल पुरख दा निशान आ, इह तां उस अकाल पुरख दे धर्म दा ते सियासत दा निशान आ जिहड़ा साडे गुरुआं ने सानूं दित्ता, साडा फेथ आ इहदे च, किसे होर दा नहीं भी हो सकता पर साडा तां हैगा ना,
ਤੇ ਜੇ ਸਾਡਾ ਫੇਥ ਹੈ ਇਹਦੇ 'ਚ ਅਸੀਂ ਇਹਦੇ ਨਾਲ ਜੁੜੇ ਹੋਏ ਹਾਂ ਇਹਦੇ ਤੋਂ ਤਾਂ ਨਹੀਂ ਅਸੀਂ ਮੁਨਕਰ ਹੋ ਸਕਦੇ। ਅਤੇ ਉਹ ਫਿਰ ਰਾਜੇਵਾਲ ਜੀ ਨਾਲ ਸਵਾਲ ਕਰਦੇ ਹਾਂ, ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨਾਲ ਵੀ ਕਰਦੇ ਹਾਂ। ਪਰ ਇੱਕ ਹੋਰ ਗੱਲ ਮੈਂ ਤੁਹਾਡੇ ਨਾਲ ਕਰਦਾ, ਉਹ ਆਪਾਂ ਉਹਦੀ ਗੱਲ 'ਤੇ ਆਉਂਦੇ ਹਾਂ। ਨਾ ਤਾਂ ਅਸੀਂ ਕਿਸੇ ਦਾ ਨਿਰਾਦਰ ਕਰਨ ਗਏ ਸੀ, ਨਾ ਕਿਤੇ ਕਬਜ਼ਾ ਕਰਨ ਗਏ ਸੀ। ਮੈਂ ਇਹ ਗੱਲ ਕਰਦਾ, ਮੈਂ ਤਾਂ ਪਹੁੰਚਿਆ ਹੀ ਬਹੁਤ ਲੇਟ ਸੀ। ਔਰ ਦੂਜੀ ਗੱਲ, ਪੁਲਿਸ ਦੀ ਹੈਲਪ ਕਰਨ ਵਾਲੀ ਆਪਾਂ ਗੱਲ ਕਰਦੇ ਹਾਂ, ਪੁਲਿਸ ਵਾਲੇ ਨੇ ਆਪ ਮੈਨੂੰ ਰਿਕੁਐਸਟ ਕੀਤੀ ਵੀ ਬਾਈ ਆਪਦੇ ਬੰਦਿਆਂ ਨੂੰ ਪਲੀਜ਼ ਥੱਲੇ ਲੈ ਕੇ ਜਾਓ। ਮੈਂ ਬੰਦਿਆਂ ਦੇ ਹੱਥ ਜੋੜੇ ਆ ਬਾਈ, ਬੰਦਿਆਂ ਨੂੰ ਕਿਹਾ ਬਾਈ ਆਪਾਂ ਇੱਥੇ ਲੜਨ ਥੋੜ੍ਹੀ ਆਏ ਹਾਂ, ਆਪਾਂ ਪੁਲਿਸ ਨਾਲ ਥੋੜ੍ਹੀ ਲੜਨ ਆਏ ਹਾਂ। ਸਾਡਾ ਟੀਚਾ ਤਾਂ ਸਰਕਾਰ ਦੇ ਨਾਲ ਆਪਦਾ ਰੋਸ ਦਰਜ ਕਰਾਉਣਾ ਨਾ, ਇੱਕ ਪੀਸਫੁੱਲ ਪ੍ਰੋਟੈਸਟ 'ਚ ਆ। ਪੀਸਫੁੱਲ ਪ੍ਰੋਟੈਸਟ ਸਾਡਾ ਫੰਡਾਮੈਂਟਲ ਰਾਈਟ ਆ। ਔਰ ਪੁਲਿਸ ਵਾਲਿਆਂ ਨੇ ਮੈਨੂੰ ਥੈਂਕ ਯੂ ਕਿਹਾ ਜਦੋਂ ਮੈਂ ਆਪਦੇ ਬੰਦਿਆਂ ਨੂੰ ਥੱਲੇ ਲੈ ਕੇ ਆਇਆ, ਵੀ ਥੈਂਕ ਯੂ ਸੋ ਮੱਚ, ਐਟਲੀਸਟ ਕੋਈ ਬੰਦਾ ਗੱਲ ਸਮਝ ਰਿਹਾ। ਨਹੀਂ ਤਾਂ ਇੰਨੇ ਲੋਕ ਉਹ ਕੁਛ ਵੀ ਕਰ ਸਕਦੇ ਸੀ ਅਤੇ ਉਹਨਾਂ ਨੇ ਬਾਅਦ 'ਚ ਕੀਤਾ। ਰੱਬ ਨਾ ਕਰੇ ਕਿਸੇ ਪੁਲਿਸ ਵਾਲੇ ਦੀ ਉੱਥੇ ਜਾਣ ਜਾਂਦੀ, ਸਾਡੇ 'ਤੇ 302 ਦੇ ਪਰਚੇ ਪੈਣੇ ਸੀ ਬਾਈ, ਅਸੀਂ ਬਾਹਰ ਹੀ ਨਹੀਂ ਨਿਕਲ ਸਕਦੇ ਸੀ। ਤੁਸੀਂ ਰੈਪਰਕਸ਼ਨਸ ਨਹੀਂ ਸੋਚ ਰਹੇ, ਤੁਸੀਂ ਉਹਦੇ ਕੌਨਸੀਕੁਐਂਸਿਸ ਕੋਈ ਨਹੀਂ ਸੋਚ ਰਹੇ। ਕੌਣ ਸੋਚਦਾ ਹੁੰਦਾ? ਲੀਡਰਸ਼ਿਪ ਸੋਚਦੀ ਹੁੰਦੀ ਹੈ ਨਾ। ਉਹ ਤਾਂ ਤੁਸੀਂ ਰੱਬ ਦਾ ਸ਼ੁਕਰ ਕਰੋ ਵੀ ਉਹਨਾਂ ਦੇ ਸੱਟਾਂ ਵੱਜੀਆਂ ਅਤੇ 307 ਦੇ ਪਰਚੇ ਕੱਟ ਕੇ ਆਏ ਹਾਂ ਯਾਰ, ਹੈ ਨਾ। ਜਮਾਨਤਾਂ ਉਹ ਗਾਂ ਜੁਡੀਸ਼ਰੀ ਨੇ ਬੜਾ ਫੇਅਰ ਟ੍ਰਾਇਲ ਦਿੱਤਾ, ਬੜਾ ਫੇਅਰ ਟ੍ਰਾਇਲ ਦਿੱਤਾ ਅਤੇ ਸਾਡੀਆਂ ਜਮਾਨਤਾਂ ਹੋ ਗਈਆਂ। ਨਹੀਂ ਤਾਂ ਬੈਠੇ ਰਹਿੰਦੇ ਅੰਦਰ, ਸੜੀ ਜਾਂਦੇ। ਤੁਹਾਨੂੰ ਇਹ ਜੋ ਸਮਾਂ ਕੱਟਿਆ ਉਹ ਕੋਈ ਔਖਾ ਸਮਾਂ, ਕੋਈ ਸੌਖਾ ਸਮਾਂ ਨਹੀਂ ਸੀ। ਇਹ ਨਹੀਂ ਵੀ ਤੁਹਾਡੇ ਤੁਹਾਨੂੰ ਨਾਲ ਹੁਣ ਆਗੂ ਇਹ ਵੀ ਕਹਿੰਦੇ ਵੀ ਜੋ ਜਿਹੜਾ ਜੋ ਮਰਜ਼ੀ ਕਹੀ ਜਾਵੇ ਪਰ ਦੀਪ ਸਿੱਧੂ ਨੂੰ ਬਾਹਰ ਲਿਆਉਣ 'ਚ ਸੰਯੁਕਤ ਕਿਸਾਨ ਮੋਰਚੇ ਦਾ ਹੀ ਹੱਥ। ਨਹੀਂ ਇਹ ਤਾਂ ਦੇਖੋ ਇੱਕ ਗੱਲ ਮੈਂ ਤੁਹਾਨੂੰ ਕਹਿੰਦਾ ਵੀ ਸੰਯੁਕਤ ਕਿਸਾਨ ਮੋਰਚੇ ਨੇ ਕੋਈ ਇਸ ਗੱਲ 'ਤੇ ਜਾਂ ਲੀਗਲੀ ਜਾਂ ਮੈਂਟਲੀ ਜਾਂ ਸੋਸ਼ਲੀ ਮੈਨੂੰ ਸਪੋਰਟ ਨਹੀਂ ਕੀਤੀ। ਕਈਆਂ ਨੇ ਜੇ ਕੀਤੀ ਹੈ ਤਾਂ ਬਹੁਤ ਚੰਗੀ ਗੱਲ ਆ, ਮੈਂ ਉਹਨਾਂ ਦੀ ਬੜੀ ਇੱਜ਼ਤ ਅਤੇ ਉਹਨਾਂ ਨੂੰ ਇਹ ਗੱਲ ਲਈ ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ। ਪਰ ਮੇਰੇ ਖਿਆਲ 'ਚ ਜਿਹੜੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਨਾਂ ਨੇ ਬੜਾ ਸਾਥ ਦਿੱਤਾ, ਹੈ ਨਾ। ਪਰਿਵਾਰ ਨੇ ਸਾਥ ਦਿੱਤਾ, ਤੁਹਾਡੇ ਵਰਗੇ ਦੋਸਤਾਂ ਮਿੱਤਰਾਂ ਨੇ ਸਾਥ ਦਿੱਤਾ, ਜਿਨ੍ਹਾਂ ਬੰਦਿਆਂ ਕੋਲ ਸੱਚ ਚਲਾ ਗਿਆ ਉਹਨਾਂ ਕੋਲ ਸਾਥ ਉਹਨਾਂ ਨੇ ਸਾਥ ਦਿੱਤਾ। ਜਿਵੇਂ ਆਪਣੇ ਬਘੇਲ ਸਿੰਘ ਵਰਗੇ ਆ ਜਿਹੜੇ ਕੈਨੇਡਾ ਬੈਠੇ ਆ, US ਬੈਠੇ ਆ, ਫਿਰ ਆਪਣਾ ਵੀਰ ਜੀ ਸੁੱਖੇ ਵਰਗੇ ਆ ਬਾਈ, ਅੰਮ੍ਰਿਤਪਾਲ ਵਰਗੇ ਆ ਬਾਈ ਦੁਬਈ ਬੈਠੇ ਆ, ਹੋਰ ਬਥੇਰੇ ਆਪਣੇ ਬੰਦੇ ਜਿਹੜੇ, ਹੈ ਨਾ, ਮਨਜੀਤ ਵਰਗੇ, ਸਰਪੰਚ ਵਰਗੇ ਜਿਹੜੇ, ਪਤਾ ਨਹੀਂ ਥਲੀ ਬਾਈ ਵਰਗੇ, ਹੋਰ ਬਥੇਰੇ ਬੰਦੇ ਆ ਜਿਹੜੇ, ਇਹਨਾਂ ਨੇ ਸਾਰਿਆਂ ਨੇ ਸਾਥ ਦਿੱਤਾ। ਕਿਉਂਕਿ ਇਹਨਾਂ ਨੂੰ ਪਤਾ ਵੀ ਸੱਚ ਕਿੱਥੇ ਸੀ, ਇਹ ਤਾਂ ਸੱਚ ਦੇ ਨਾਲ ਖੜੇ ਆ। ਹੋਰ ਮੈਂ ਬਹੁਤ ਬੰਦਿਆਂ ਦਾ ਨਾਂ ਲੈ ਸਕਦਾ, ਹੈ ਨਾ, ਖੰਡੇ ਬਾਈ ਵਰਗੇ ਆ, ਹੋਰ ਬਹੁਤ ਬੰਦੇ ਬਾਈ, ਇੰਨੀਆਂ ਅਰਦਾਸਾਂ, ਇੰਨਾ ਪਿਆਰ ਮੈਂ ਦੇਣ ਨਹੀਂ ਦੇ ਸਕਦਾ ਉਹਨਾਂ ਸਾਰੇ ਬੰਦਿਆਂ ਦਾ, ਹੈ ਨਾ। ਅਤੇ ਆਪਣੇ ਉਦੋਕੇ ਸਾਹਿਬ ਉਹ ਹੋ ਗਏ, ਅਤੇ ਹੋਰ ਆਪਣੇ ਯੂਨੋ ਸਰ ਸਰਦਾਰ ਮਹਿਤ ਸਿੰਘ ਵਰਗੇ ਹੋਰ ਬੜੇ ਬੰਦੇ ਬਾਈ ਓਪਨਲੀ ਸਾਹਮਣੇ ਆਏ, ਕਿਉਂਕਿ ਉਹ ਦੀਪ ਸਿੱਧੂ ਨੂੰ ਸਪੋਰਟ ਕਰਨ ਨਹੀਂ ਆਏ, ਉਹ ਸੱਚ ਨੂੰ ਸਪੋਰਟ ਕਰਨ ਆਏ। ਕਿਉਂਕਿ ਉਹਨਾਂ ਨੂੰ ਪਤਾ ਸੀ ਇੱਕ ਬੰਦੇ 'ਤੇ ਰੱਖ ਕੇ ਇਹ ਐਡੇ ਵੱਡੇ ਅੰਦੋਲਨ ਨੂੰ ਐਨਾਲਾਈਜ਼ ਨਹੀਂ ਕਰ ਸਕਦੇ, ਉਹਨੂੰ ਉਹ ਇੱਕ ਬੰਦੇ ਦਾ ਗੱਲ ਨਹੀਂ ਹੁੰਦੀ, ਬੜੀਆਂ ਪਰਤਾਂ ਹੁੰਦੀਆਂ, ਬੜਾ ਕੁਛ ਹੋ ਰਿਹਾ ਹੁੰਦਾ। ਅਤੇ ਇਹਨੂੰ ਤਾਂ ਇਹਨੂੰ ਸਕੇਪ ਗੋਟ ਬਣਾਇਆ ਜਾ ਰਿਹਾ, ਇਹਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ, ਅਤੇ ਉਹੀ ਹੋਇਆ। ਪਰ ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦਾ, ਸਿੰਪਲ ਜਿਹੜੀ ਗੱਲ ਆ, ਜੇ ਕਿਤੇ ਉਹਦੇ ਸਟੈਂਡ ਲੈ ਜਾਂਦੇ ਨਾ ਸਾਡੇ ਆਗੂ, ਜੇ ਕਿਤੇ ਉਹਦੇ ਰਿਸਪੋਂਸੀਬਿਲਟੀ ਸਮਝ ਲੈਂਦੇ, ਗੱਲ ਕੁਛ ਅੱਜ ਹੋਰ ਹੋਣੀ ਸੀ। ਸਟੈਂਡ ਕਿਵੇਂ ਦਾ ਲੈਣਾ ਚਾਹੀਦਾ ਸੀ, ਕੀ ਬਿਆਨ ਹੋਣੇ ਚਾਹੀਦੇ ਸੀ? ਬਿਆਨ ਬਾਈ ਖੜ ਜਾਂਦੇ ਉੱਤੇ, ਖੜ ਜਾਂਦੇ, ਕਹਿੰਦੇ ਸਾਡੇ ਲੋਕ ਆ ਇਹ ਕਹਿੰਦੇ। ਔਰ ਉੱਥੇ ਆ ਕੇ ਜੇ ਕਿਤੇ ਉੱਥੇ ਆ ਕੇ ਹੈਂਡਲ ਕਰਦੇ ਸਿਚੁਏਸ਼ਨ, ਉੱਥੇ ਵਾਇਲੈਂਸ ਵੀ ਨਹੀਂ ਹੋਣੀ ਸੀ। ਸਾਨੂੰ ਤਾਂ ਵਾਇਲੈਂਸ ਉਹ ਵੀਡੀਓ ਜਿਹੜੇ ਪੁਲਿਸ ਵਾਲੇ ਛਾਲਾ ਮਾਰ ਰਹੇ ਆ ਉਹ ਦਿਖਾ ਦਿਖਾ ਹੀ ਬਦਨਾਮ ਕੀਤਾ ਗਿਆ ਨਾ, ਉਹ ਤੋਂ ਬਿਨਾਂ ਤਾਂ ਅਸੀਂ ਕੁਛ ਨਹੀਂ ਕੀਤਾ। ਨਿਸ਼ਾਨ ਸਾਹਿਬ ਤਾਂ ਕਿਸੇ ਕਾਨੂੰਨ 'ਚ ਵੀ, ਇੰਡੀਅਨ ਕਾਨੂੰਨ 'ਚ ਵੀ ਕੋਈ ਗ੍ਰਾਹ ਨਹੀਂ ਆ ਨਿਸ਼ਾਨ ਸਾਹਿਬ ਉੱਥੇ ਲਾਉਣਾ। ਤੁਸੀਂ ਨਿਸ਼ਾਨ ਸਾਹਿਬ ਦੀ ਗੱਲ ਕਰਦੇ ਹੋ, ਪੰਥਕ ਤੁਹਾਨੂੰ ਮੰਨਦੇ ਨੇ ਲੋਕ, ਤੁਸੀਂ ਸਿੱਖੀ ਦੀ ਗੱਲ ਕਰਦੇ ਹੋ, ਸਿਧਾਂਤਾਂ ਦੀ ਗੱਲ ਕਰਦੇ ਹੋ, ਪਰ ਹੁਣ ਸਵਾਲ ਇੰਟਰਵਿਊ 'ਚ ਹੀ ਆ ਜਾਣਗੇ ਬਈ ਇਹ RSS ਦਾ ਬੰਦਾ, ਇਹ ਗਾਨਾ ਜਿਹਾ ਪਾਇਆ ਹੋਇਆ, ਕੜਾ ਤੁਹਾਡੇ ਹੱਥ ਦੇ ਵਿੱਚ ਨਹੀਂ ਹੈਗਾ, ਵੀ ਉਹ ਵੀ ਤਾਂ ਇੱਕ ਕਾਰ ਹੈ, ਤੁਸੀਂ ਗੱਲ ਸਿੱਖੀ ਦੀ ਕਰਦੇ ਹੋ, ਅਤੇ ਇਹਦੇ ਬਾਰੇ ਵੀ ਸਵਾਲ ਉੱਠ ਜਾਣਗੇ? ਬਾਈ ਐਂ ਤਾਂ ਜਿਹੜੇ ਮਰਜ਼ੀ ਸਵਾਲ ਆਪਾਂ ਉਠਾਏ ਜਾਈਏ, ਦੇਖੋ ਮੈਂ ਪਹਿਲੀ ਗੱਲ ਤਾਂ ਇਹ ਹੈ, ਠੀਕ ਆ ਪੰਥਕ ਗੱਲ ਕਰਦੇ ਹਾਂ ਕਿਉਂਕਿ ਉਹਨਾਂ ਪਰਿਵਾਰਾਂ 'ਚ ਜੰਮੇ ਪਲੇ ਹਾਂ, ਪਰ ਨਾਲ ਇਨਸਾਨੀਅਤ ਵੀ ਕੋਈ ਗੱਲ ਹੁੰਦੀ ਆ। ਮੇਰੇ ਉਹਨਾਂ ਦਿਨਾਂ 'ਚ ਜਦੋਂ ਮੈਂ ਅੰਡਰਗਰਾਊਂਡ ਸੀ, ਮੈਨੂੰ ਇੱਕ ਭੈਣ ਨੇ ਐਂ ਚੱਕ ਕੇ ਰੱਖੜੀ ਬੰਨ੍ਹਤੀ, ਕਹਿੰਦੇ ਤੇਰਾ, ਹਾਂ ਕਹਿੰਦੇ ਤੇਰਾ ਵਾਲ ਵੀ ਨਹੀਂ ਵਿੰਗਾ ਹੋ ਸਕਦਾ, ਤੇਰੀ ਹਵਾ ਵੱਲ ਵੀ ਨਹੀਂ ਕੋਈ ਦੇਖ ਸਕਦਾ। ਔਰ ਵਾਕਈ ਬਾਈ ਰੱਬ ਨੇ ਤੇ ਸ਼ਹੀਦ ਸਿੰਘਾਂ ਦਾ ਪਹਿਰਾ ਰਿਹਾ, ਇਹ ਸਾਥ ਦਿੱਤੀ ਗੱਲ, ਕੜਾ ਪੁਲਿਸ ਵਾਲਿਆਂ ਨੇ ਲਵਾ ਲਿਆ, ਕਿਉਂਕਿ
उन्होंने जान नहीं दिता जेल च, तो हूँ दरबार साहब जाना उतों लैके फिर पालांगे है ना। वो तो आप कड़ा क्यों लुआया उन्होंने बई, वो क्योंकि जेल च ना ब्लेडबाजी होंगी है ना, तो उत्थे की करते जेडे हैबिचुअल क्रिमिनल है ना, जे किसी अमृतधारी जाना पै जाए बई वो कड़ा लुवा लेंगे अमृतधारी। हाँ जिमें बाबा सुखदेव सिंह जी का भी उन्होंने लुवा के कड़ा बाद च फिर उन्होंने परमिशन लैके सुपरिटेंडेंट तो फिर दिता। एक बारी तो टी एस पी उत्थे हुंदी है जिहड़ी तमिलनाडु पुलिस आ, एक बारी तो थोड़े कोलों सब कुछ लवा लेंदे आ उह, तुहानू सिर्फ ईवन शूज़ दे लेसिस भी नहीं जाण दिंदे। जिहड़े मेरे कोले जुत्ते सी ना उहदे तसमे नहीं सी जिहड़े लेसिस हुंदे आ उहदे, है ना, बिना तसमे वाले तुसीं शूज़ लै के जा सकदे हो। तो फिर थोड़े अंदर जिहड़ा ट्रैक लोअर हुंदा उहदे अंदर भी नाला नहीं हुंदा जां पजामे दा नाला भी नहीं जाण दिंदे। अच्छा, तो एक एक कमेंट बहुत यह भी होंदा रहा भी दीप सिद्धू की जदों जदों पेशी होंदी सी तो तुहाडी दाढ़ी वगैरह बिल्कुल तुसीं शेव वगैरह की होंदी सी, वह कहिंदे अंदर खातरदारी हो रही है अंदर आ देखो, नहीं तो दाढ़ी वध जाणी सी भी अंदर की हो रहा। नहीं मैं शेव तो अज तक नहीं की कदे किसी ट्रिम, हाँ नाई कोले नहीं गया, हाँ ट्रिम जरूर करदा, पर वह गल्लां इह आ भी अंदर ना कई बंदे जिहड़े उन्होंने आपदे अरेंजमेंट किए होंगे, एक उत्थे मिस्टर भट्टाचार्या सीगे उन्हां दा परसनल ट्रिमर सी, परसनल ट्रिमर, पर वह होंगे अथॉरिटीज़ को ही आना, उन्होंने कह के मैनू भी दे दें दे जिद मैं एक एक दो बारी यूज़ किया उन्हों का परसनल ट्रिमर। तो यही आ जिथे तुम जाने हो कोई ना कोई अरेंजमेंट तो होंगे ना, ये तो नहीं भी थोड़े कोले को योजी दुनिया जावड़े उत्थे कोई फैसिलिटी नहीं है, है ना, आए तो उत्थे वीडियो कॉन्फ्रेंसिंग की फैसिलिटी होंगी है, तुम आपके वकीलों गल कर सकते हो, आपकी फैमिली भी वीडियो कॉन्फ्रेंसिंग कर सकते हो, तुम थोनू फोन की भी इजाजत आ दिन के पाँच मिनट एवरी डे 5 मिनट्स, पहला तो तुम हफ्ते के 35 मिनट करते चाहे एक दिन करो चाहे तुम उन्होंने डिवाइड कर लो, पर एक बारी उत्थे चुटाला साहब सी उन्होंने 35 मिनटों का भाषण देता जेल तो। अच्छा। वो फोन पर ही अच्छा। फोन के थ्रू उस बाद जेल अथॉरिटीज़ ने उन्हें चेंज किया रूल में फिर रोज़ दे 5 मिनट, वो वक्री गल भी मिलते नहीं सारे नूं, क्योंकि जो मैं गया पहला तो पुलिस कस्टडी बई मेरे नाल बड़ा उन्होंने 3 दिन मैं सौन नहीं दिता, खाने को कुछ नहीं दिता, मैं मैंटली तोड़िया, वो तुसी वह भी टॉर्चर ही है ना, टॉर्चर का वे ही है ना। फिर मैं जोड़े सैल च रखिया वो सारा जमा ही 2-2.5 फुट चौड़ा तो 6-1 फुट लंबा, वह भी मैंटल टॉर्चर है ना, सॉलिटरी कन्फाइनमेंट तुसी। तो फिर जेल च मैं हाई रिस्क च, जेल दे अंदर जेल, थोनू बाहर नहीं, तुम 24 घंटे बंद हो, तुसी ये मैंटल टॉर्चर ही है ना, होर की हुंदा, उन्होंने थोनू टॉर्चर जरूरी नहीं, उन्होंने छित्र मारने हैं। जे मेरे कलसी भाई तो यह भी दसदा सी कहिंदा जदों मैं मिलन गया दीप सिद्धू ने पुलिस वाले ने दबका मारते भी यार तेनू पता नहीं लग रहा, कहना उत्थे एक अफसर बुलाया गया बार बार, तो पुलिस वाला सुनेहाले कह गया भी मैं किसी नाल मीटिंग कर रहा भी तेनू पता नहीं, तो तुसी दूजियां नू तां कह रहे आ दूजे जिहड़े आ रहे आ बाकी दे उत्थों मुलजम जमानत तो बाद भी सानू तां बहुत भाई इन्हां ने तंग किया ये डंडे भी मारे तो तुसी उल्टा मार रहे हो दबका। नहीं नहीं जेल च देखो डंडे तो नहीं मारते, हो ये तो गलत गल आ, मैं थोड़ा एक गल दसदा उन्होंने कोले कोई राइट नहीं है, तुसी 2 मिनट च उन्होंने खिंच सकते हो, 2 मिनट च सिर्फ तुसी एक PIL फाइल करनी है, ठीक है, जिते थोड़ी ह्यूमन राइट वायोलेशन की गल करनी है। एंड आई बीइंग अ लॉयर मैं ये गल्लां समझदा भी हाँ, उन्होंने पता भी है बंदा बंदे की लीगल नॉलेज आ, है ना, तो वो डंडे डुंडे नहीं मार सकते जेल च, मैं थोड़ा सही जब जाते तो नहीं दबकाते नहीं दबकाए, तो देखो दबका थोनू मारना पैंदा कई जगह जिते थोड़े नाल रूड गल करते हैं ना, थोनू उन्होंने टिकाने सिर लियाना पैंदा और उन्होंने पता होंगे किस बंदे नाल गल कर रहे हैं, इन्हों पता होना चाहिए, ठीक है। अगली गल दिलजीत कलसी बाई जो आए सी, कोई भी ऑफिसर थोड़ी एक सैल्फ रिस्पैक्ट तो तुम जेल च भी कैरी करोगे ना कि थोड़ू गुलामों की तरह रखे, असं उवें तो नहीं रह सकते ना, और दीप सिद्धू कदे भी वो स्लेवरी कबूल नहीं करेगा जो इंस्टीट्यूशनलाइज करके भी थोड़ा स्लेवरी स्लेव बनाते हैं, भी ये तो जेल आ इतने तो ऐं होंगे, दीप सिद्धू ने यह थिंकिंग नहीं अच्छी लगती सी, दीप सिद्धू उत्थे भी आपकी सैल्फ रिस्पैक्ट कैरी कर रहा है, फिर उत्थे जे कोई मेरे नाल मिसबिहेव करेगा तो दीप सिद्धू नगदो नगद ही देगा उन्होंने, फिर आधार नहीं रखते। सो यही गल सी, अदरवाइज मेरा होर बड़िया नाल बड़ा प्यार रहा उत्थे हैड वार्डनज़ नाल, मैं बड़ी रिस्पैक्ट करता उन्होंने नंबर लैके आया, है ना, कई ने
लिटरली मेरे नाल बड़ा वधिया बिहेव किया। पर एक दो विच हुंदे आ जिहड़े ये सोचते हैं भी असीं इन्हां नूं इन्हां दी औकात दिखाउणे आ, मतलब उन्होंने यही उन्हां दी सेडिस्ट थिंकिंग आ, उन्होंने सोचना ही आए हुंदा, फिर उन्हां नूं उन्हां दी जगह ते रखना पैंदा। तो जेल दे विच इक तुहाडे हाथ दे विच डायरी भी देखदे आ, लाल डायरी। ओह लाल डायरी दा पहले भी बहुत चर्चा रही सी, इहदे विच तां नहीं किसी अफसरां दे नां लिख लिया तुसीं? नहीं नहीं, ओह लाल डायरी ना मैनूं उत्थे असल दसा तो उत्थे रैन बैक्सी वाला जिहड़ा शिविंदर सी एक है ना, वह भी उत्थे सी जेल च, क्योंकि तो उन्हें एक डायरी गिफ्ट की सी मैनूं भी जे तू नोट्स बनाउणे आ ना। मैं नोट्स बनाउंदा हुंदा सी ते मेरे कोले पेजेस नहीं हुंदे सी, वो उतों कैंटीन तो जिहड़ियां अपने नहीं हुंदियां चंद्रा बुक जी सी उत्थे एक चु कापियां मिलदियां वह मिलदियां सी, उहदा कोई पेजेस बड़े पतले जे हुंदे सी, उहदे ते लिखिया भी नहीं चंगी तरह जांदा। तो फिर उन्हें मैनूं वह गिफ्ट की भी आ मेरे को एक डायरी पई आ, सो वह उन्हें दिती सी। उहदे लिखिया कि किवें दी, मतलब कि बुक ही लिखती तुसीं हुण? जो मेरी जर्नी रही, जो उत्थों दे एक्सपीरियंसिस रहे, तिहाड दे जो कुछ हुंदा सी उत्थे, जो मैं देखिया लोकां नाल हुंदा, जिवें जानवर वांगू उहनां नूं ट्रीट करदे आ, जिस तरह यू नो बिहेवियर आ कई वारी उहनां दा अथॉरिटीज़ दा, वह बहुत डिस्टर्बिंग आ भाई, बहुत डिस्टर्बिंग आ। ਇਹਦਾ ਨਾਮ ਸੋਚ ਲਿਆ ਫਿਰ ਕੀ ਰੱਖਣਾ ਬੁੱਕ ਦਾ? ਨਹੀਂ ਹਜੇ ਤਾਂ ਨਹੀਂ, ਹਜੇ ਨਹੀਂ ਸੋਚਿਆ, ਪਰ ਰੇਟ ਰੂਟ ਤੈਅ ਨਹੀਂ ਕਰਿਆ ਜੀ? ਹਾਂ ਨਹੀਂ ਨਹੀਂ ਕੁਛ ਨਹੀਂ ਤੈਅ ਕੀਤਾ ਹਜੇ ਤਾਂ। 10% ਸਾਡਾ ਵੀ ਰੱਖ ਲਿਓ। ਬਿਲਕੁਲ ਰੱਖ ਲਾਂਗੇ, ਸਾਰਾ ਹੀ ਤੁਹਾਡਾ। ਅੰਦਰ ਪਤਾ ਲੱਗੀ ਜਾਂਦਾ ਸੀ ਵੀ ਤੁਹਾਡੇ ਬਾਰੇ ਕੀ ਗੱਲਾਂ ਹੋ ਰਹੀਆਂ ਏ? ਜਦੋਂ ਫੈਮਿਲੀ ਨਾਲ ਮਾੜੀ ਮੋਟੀ ਗੱਲ ਹੁੰਦੀ ਸੀ, ਰਿਸਟ੍ਰਿਕਟਿਵ ਜੇ ਵੇਚ ਪਤਾ ਲੱਗਦਾ ਸੀ ਆਮ ਤੌਰ 'ਤੇ। ਮੈਜੋਰਟੀ 'ਚ ਲੋਕ ਤੁਹਾਡੇ ਇੱਥੇ ਪੱਖ ਦੇ ਵਿੱਚ ਸੀਗੇ, ਤੁਹਾਨੂੰ ਪਤਾ ਲੱਗ ਗਿਆ ਸੀ? ਕਿਉਂਕਿ ਜਦੋਂ ਇਹ ਇੱਕ ਤਾਂ ਜਦੋਂ ਤੁਸੀਂ ਪਲੈਟੀਨਾ ਵੀ ਤੁਹਾਡਾ ਬਹੁਤ ਮਸ਼ਹੂਰ ਹੋਇਆ ਜਦੋਂ ਤੁਸੀਂ ਭੱਜੇ ਹੋ, ਉਹ ਕੀ ਚੱਕਰ ਹੋਇਆ ਸੀ? ਅਤੇ ਜਦੋਂ ਤੁਹਾਡੇ ਪਲੈਟੀਨਾ ਹੀ ਨਹੀਂ, ਮੈਨੂੰ ਪਤਾ ਕੀ ਹੈ ਜਿਹੜਾ ਮੋਟਰਸਾਈਕਲ ਆ ਉਹਦਾ ਨਾਂ ਸੀ ਕਿ ਕੀ ਸੀ? ਮੋਟਰਸਾਈਕਲ ਦਾ ਨਾਂ ਪਲੈਟੀਨਾ, ਐਵਰੇਜ ਬਹੁਤ ਦਿੰਦਾ ਉਹ 65-70 ਦੀ ਆ, ਤੁਸੀਂ 80-90 ਕਿਲੋਮੀਟਰ ਆਰਾਮ ਨਾਲ ਭੱਜ ਸਕਦੇ ਸੀ ਉਹਦੇ ਪਰ, ਜੇ 1 ਲੀਟਰ ਤੇਲ ਦਿੰਦਾ। ਕੀ ਹੋਇਆ ਸੀ ਘਟਨਾ ਬਈ? ਉਹ ਜਦੋਂ ਮੈਂ, ਬਹੁਤ ਸਾਰੇ ਲੋਕ ਇਹ ਲਾ ਰਹੇ ਆ ਵੀ ਉਹ ਲਾਲ ਕਿਲੇ ਦੀ ਘਟਨਾ ਹੈ। ਨਹੀਂ, ਉਹ ਲਾਲ ਕਿਲੇ ਦੀ ਘਟਨਾ ਨਹੀਂ ਆ, ਉਹ ਸੁਖਦੇਵ ਢਾਬੇ ਦੇ ਸਾਹਮਣੇ ਉਸੇ ਦਿਨ ਦੀ ਹੈ, ਉਸੇ ਦਿਨ ਦੀ 26 ਦੀ, ਜਦੋਂ ਉੱਥੋਂ ਮੈਂ ਵਾਪਸ ਆਇਆ ਲਾਲ ਕਿਲੇ ਤੋਂ। ਹਾਂ, ਫਿਰ ਤੁਸੀਂ ਟਰੈਕਟਰ ਤੇ ਸਪੀਚ ਦੇ ਰਹੇ ਸੀ? ਹਾਂ, ਟਰੈਕਟਰ ਤੇ ਆ ਕੇ ਮੈਂ ਲਾਈਵ ਕੀਤਾ। ਟਰੈਕਟਰ ਤੇ ਜਦੋਂ ਲਾਈਵ ਕੀਤਾ, ਲਾਈਵ ਦੇ ਦੌਰਾਨ ਹੀ ਮੇਰੇ ਤੇ ਅਟੈਕ ਹੁੰਦਾ ਹੈ ਨਾ, ਲੋਕਾਂ ਕੁਝ ਬੰਦੇ ਇਕੱਠੇ ਹੋ ਕੇ ਆਉਂਦੇ ਆ ਤੇ ਉਹ ਮੇਰੇ ਤੇ ਆ ਕੇ ਪਹਿਲਾਂ ਉਹਨਾਂ ਨੇ ਗਰਮੋ ਗਰਮੀ ਸ਼ੁਰੂ ਕੀਤੀ, ਉਦੋਂ ਬਾਅਦ ਉਹ ਮੈਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਕਰਦੇ। ਉਹ ਸਰਕਾਰ ਦੇ ਬੰਦੇ ਤਾਂ ਨਹੀਂ ਸੀ? ਉਹ ਹੁਣ ਸਰਕਾਰ ਦੇ ਬੰਦੇ ਤਾਂ ਨਹੀਂ ਸੀ, ਉਹ ਮੈਨੂੰ ਪਤਾ ਕਿਹਦੇ ਬੰਦੇ ਸੀ, ਇਹ ਤਾਂ ਮੈਨੂੰ ਪਤਾ ਹੁਣ। ਪਰ ਆਪਾਂ ਉਹ ਸਾਰੀਆਂ ਗੱਲਾਂ ਛੱਡ ਦਿੰਦੇ ਹਾਂ, ਉਹ ਰੰਜਿਸ਼ਾਂ ਨੂੰ ਪਾਸੇ ਰੱਖ ਦਿੰਦੇ ਹਾਂ। ਪਰ ਤੁਸੀਂ ਉਦੋਂ ਲਾਈਵ ਹੋ ਕੇ ਭਾਵੁਕ ਵੀ ਹੋਏ ਸੀ ਅਤੇ ਤੁਸੀਂ ਕਿਹਾ ਸੀ ਮੈਂ ਇਕੱਲੇ ਇਕੱਲੇ ਨੂੰ ਦੇਖ ਲੂੰਗਾ, ਸਨੀ ਦਿਓਲ ਬਾਈ ਤੇਰੇ ਨਾਲ ਵੀ ਨਿਬੜਾਂਗੇ, ਇਹ ਕਰਾਂਗੇ, ਉਹ ਬਣਾਂਗੇ। ਐਂ ਤਾਂ ਫਿਰ ਪਿੰਡਾਂ ਵਾਲਿਆਂ 'ਚ ਜਿਹੜਾ ਅੰਦਰ ਆਪਦੇ ਗੁੱਸਾ ਹੁੰਦਾ ਉਹ ਤਾਂ ਹੁੰਦਾ ਹੀ ਆ ਭਾਈ। ਆਪਾਂ ਗੁੱਸਾ ਲੈ ਗਿਆ ਇੰਨੀ ਜਲਦੀ ਹੁਣ? ਲੈ ਗਿਆ, ਕਿਉਂਕਿ ਜਦੋਂ ਤੁਸੀਂ ਅੰਦਰ ਜਾਂਦੇ ਹੋ ਦੈਨ ਯੂ ਨੋ ਬੜਾ ਉਹੀ ਬੰਦੇ ਜੇ ਹੁਣ ਫਿਰ ਆ ਜਾਣ ਫਿਰ ਭੱਜ ਲਓਗੇ, ਮਤਲਬ ਕਿ? ਨਹੀਂ ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਸਮਝੋ ਗੱਲ ਨੂੰ, ਜਦੋਂ ਅਟੈਕ ਹੁੰਦਾ ਤੁਸੀਂ ਉਹਨੂੰ ਸਿਚੁਏਸ਼ਨ ਨੂੰ ਜਾਂ ਤਾਂ ਉਹਦੇ ਨਾਲ ਖੜ੍ਹ ਜਾਓ ਉੱਥੇ, ਨਜਿੱਠ ਲਓ, ਜਾਂ ਉਹ ਸਿਚੁਏਸ਼ਨ ਨੂੰ ਅਵੋਇਡ ਕਰ ਲਓ। ਜਦੋਂ ਇੱਕ ਪਬਲਿਕ ਪਰਸਨੈਲਿਟੀ ਹੋ ਨਾ ਤੁਸੀਂ, ਉੱਥੇ ਆ ਕੇ ਮੈਨੂੰ ਧੱਕਾ ਵੀ ਮਾਰ ਦਿੰਦੇ। ਖਬਰ ਕੀ ਬਣਨੀ ਸੀ, ਦੀਪ ਸਿੱਧੂ ਨੂੰ ਕੁੱਟਿਆ ਹੈ ਨਾ, ਦੀਪ ਖਬਰ ਕਦੇ ਉਹਨਾਂ ਦੇ ਵੀ ਖਬਰ ਨਹੀਂ, ਜੇ ਧੱਕਾ ਵੱਜਦਾ ਫਿਰ ਅਸੀਂ ਧੱਕਾ ਹੀ ਲਿਖ ਦੇਣਾ ਸੀ, ਕੁੱਟਿਆ ਨਹੀਂ। ਨਹੀਂ ਬਾਈ, ਤੁਸੀਂ ਤਾਂ ਹੋ ਸਕਦਾ ਲਿਖ ਦਿੰਦੇ, ਪਰ ਤੁਸੀਂ ਅੱਜ ਕੱਲ੍ਹ ਦੇ ਆਪਣੇ ਆਰਟੀਕਲ ਹੋਰ ਬਹੁਤ ਦੇਖ ਲਓ ਮੀਡੀਆ ਦੇ ਕੀ ਲਿਖਦੇ ਆ, ਉਹ ਉਹਨਾਂ ਨੇ ਸੈਂਸੇਸ਼ਨਲਾਈਜ਼ ਕਰਨਾ ਹੁੰਦਾ ਗੱਲ ਨੂੰ ਹੈ ਨਾ, ਉਹਦੇ ਅੰਦਰ ਕੋਈ ਹੋਰ ਗੱਲ ਹੁੰਦੀ ਆ, ਉੱਤੇ ਤਾਂ ਐਂ ਮਤਲਬ ਬਣਾ ਦਿੰਦੇ ਆ ਜਿਵੇਂ ਮਤਲਬ ਅਲਕਾਇਦਾ ਵਾਲੇ ਅਤੇ CIA ਨਾਲ ਜਾਂ ਅਮੈਰੀਕਾ ਨਾਲ ਕੋਈ ਲੜਾਈ ਲੜ ਰਹੇ ਹੋਣ ਹੈ ਨਾ। ਸੋ ਔਰ ਮੰਨ ਲਓ ਮੇਰੀ ਕਮੀਜ਼ ਫੜ ਲੈਂਦੇ, ਦੀਪ ਸਿੱਧੂ ਦੇ ਕੱਪੜੇ ਫਾੜਤੇ ਲੋਕਾਂ ਨੇ, ਐਂ ਕਰਤੇ, ਉਹ ਬਹੁਤ ਵੱਡੀ ਬੇਇੱਜ਼ਤੀ ਹੈ ਇੱਕ। ਚਾਹੇ ਮੈਂ ਉਹਨਾਂ ਦੀ ਛਿੱਲ ਲਾ ਦਿੰਦਾ ਕੁੱਟ ਕੁੱਟ, ਉਦੋਂ ਬਾਅਦ ਇਹ ਨਹੀਂ ਵੀ ਆਪਾਂ ਨੂੰ ਲੜਨਾ ਨਹੀਂ ਆਉਂਦਾ, ਗਾਲਾਂ ਨਹੀਂ ਕੱਢਣੀਆਂ ਆਉਂਦੀਆਂ, ਮੇਰੇ ਜਿੰਨੀਆਂ ਗਾਲਾਂ ਵੀ ਨਹੀਂ ਕੋਈ ਕੱਢ ਸਕਦਾ ਜੇ ਆਪਦੀ ਆਈ 'ਤੇ ਆ ਗਏ। ਪਰ ਆਪਾਂ ਪਬਲਿਕਲੀ ਇਸ ਢੰਗ 'ਚ ਵਿਚਰੀਏ ਫਿਰ ਉਹ ਕੋਈ ਕਿਰਦਾਰ ਨਹੀਂ ਹੁੰਦੇ। ਮੈਨੂੰ ਉੱਥੇ ਵੀ ਜਿਹੜੇ ਮੇਰੇ ਨਾਲ ਬੰਦੇ ਸੀ ਉੱਥੇ ਹੀ ਨਾਲ ਉਹ ਹੀ ਖੜ੍ਹੇ ਸੀ ਜਿਹੜੇ, ਉਹ ਮੈਨੂੰ ਕਹਿੰਦੇ ਬਾਈ ਤੂੰ ਨਿਕਲ ਜਾ। ਅੱਛਾ, ਉਹਨਾਂ ਨੇ ਹੀ ਮੈਨੂੰ ਕਿਹਾ, ਫਿਰ ਮੈਂ ਉੱਥੋਂ ਉਹਨਾਂ ਨੇ ਵੀਡੀਓ ਬਣਾਈ, ਉਹਨਾਂ 'ਚੋਂ ਹੀ ਇੱਕ ਨੇ ਵੀਡੀਓ ਬਣਾਈ, ਉਹਦੇ 'ਤੇ ਮੈਨੂੰ ਗੁੱਸਾ ਵੀ ਬਹੁਤ ਆਇਆ ਵੀ ਸਾਲਿਆ ਤੂੰ ਹੀ ਕਹੀ ਜਾਂਦਾ, ਨਹੀਂ ਮੈਨੂੰ ਪਤਾ ਨਹੀਂ ਕੌਣ ਸੀ ਵੀ ਤੂੰ ਹੀ ਕਹੀ ਜਾਂਦਾ ਨਿਕਲ ਜਾ, ਤੂੰ ਹੀ ਵੀਡੀਓ ਬਣਾਈ ਜਾਂਦਾ। ਅੱਛਾ, ਪੰਜਾਬੀ ਵਹਿਬਤੀ ਵੀ ਬਹੁਤ ਹੁੰਦੇ ਆ ਤੁਹਾਨੂੰ ਪਤਾ,
अच्छा फिर मोटरसाइकिल वाले को तो मैं एक बार क्या मैं क्या थले उतर आए उन्हें बेचारे ने मोटरसाइकिल भी देता। अच्छा उतों मोटरसाइकिल लैके निकले वो सिचुएशन अवॉइड करना मोटरसाइकिल वाले ने मोटरसाइकिल मिल गया उधर वापस दिता हाँ उधर नंबर लैके गए बकायदा उन्होंने फोन किया उधर मोटरसाइकिल उत्थे ही सुखदेव के ढाबे से वापस भेजा नहीं तो वो एक वक्री एफ आई आर हो जानी सी ਬਿਜੀ ਸਿੱਧੂ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ ਅਤੇ ਹੁਣ ਬਹੁਤ ਸਾਰੀਆਂ ਚਰਚਾਵਾਂ ਅਤੇ ਬਹੁਤ ਸਾਰੇ ਲੋਕ ਜਿਹੜੇ ਵਿਰੋਧੀ ਨੇ ਤੁਹਾਡੇ ਉਹ ਇਹ ਵੀ ਕਹਿ ਰਹੇ ਨੇ ਵੀ ਦੇਖਿਓ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨਾ ਕਿਸੇ ਪਾਰਟੀ ਦੇ ਵਿੱਚ ਜਾਊਗਾ ਜਾਂ ਆਪਣੀ ਪਾਰਟੀ ਬਣਾਊਗਾ ਬਹੁਤ ਸਾਰੇ ਲੋਕਾਂ ਨੇ ਇਲਜ਼ਾਮ ਇਹ ਵੀ ਲਾਇਆ ਸੀ ਵੀ ਦੀਪ ਸਿੱਧੂ ਨੇ ਜਦੋਂ ਚੰਡੀਗੜ੍ਹ ਵਿਖੇ ਇੱਕ ਇਕੱਠੇ ਹੋ ਕੇ ਮੀਟਿੰਗ ਕਰਦੇ ਆ ਅਤੇ ਉਦੋਂ ਹੀ ਕਲੀਅਰ ਕਰਤਾ ਸੀ ਵੀ ਮੈਂ ਤਾਂ ਬਾਈ ਪੋਲੀਟੀਕਲ ਏਜੰਡਾ ਲੈ ਕੇ ਤੁਰਿਆ ਹੋਇਆ ਅਤੇ ਇਹਦੇ ਬਿਨਾਂ ਸਰਨਾ ਨਹੀਂ ਤਾਂ ਤੂੰ ਇਹ ਕਬੂਲ ਦਿਓ ਵੀ ਤੁਸੀਂ ਪੋਲੀਟੀਕਲ ਪਾਰਟੀ ਬਣਾਓਗੇ ਜਾਂ ਕਿਸੇ ਪਾਰਟੀ ਜਾਓਗੇ ਮੇਰੀ ਇੱਕ ਗੱਲ ਸੁਣੋ ਤੁਸੀਂ मेरे लिए बड़ा इट्स टू अर्ली टू से समथिंग राइट नाउ मैं हजे ही बाहर आया हजे तो मैं इस लाइफ च एडजस्ट हो रहा पर मैं एक गल दसूँगा थोनों कोई पार्टी बना लिए ये कोई गुणा किसी पार्टी जा वड़िए ये कोई गुणा पर मोर्चे आड़ लेके नहीं नहीं मोर्चे की आड़ लेके नहीं तुसी मोर्चे के दौरान कोई पार्टी फ्लोट की है जे मोर्चे चो ही आगू कह देन भी असीं ऐलान करते हैं पार्टी इनू ज्वाइन करो तो दीप सिद्धू कलू फिर अपनी अलग बनाऊगा ਬਾਈ ਇੱਕ ਗੱਲ ਸਮਝੀ ਦੀ ਹੁੰਦੀ ਹਾਂਜੀ ਜਿਹੜੇ ਕੌਨਫਲਿਕਟ ਪੋਲੀਟਿਕਸ ਦੇ ਬੰਦੇ ਹੁੰਦੇ ਆ ਨਾ ਉਹ ਰੋਮਾਂਟਿਕ ਬੰਦੇ ਹੁੰਦੇ ਆ ਹੈ ਨਾ ਉਹਨਾਂ ਨੂੰ ਆਪਦੇ ਲੋਕਾਂ ਨਾਲ ਆਪਦੀ ਮਿੱਟੀ ਨਾਲ ਪਿਆਰ ਹੁੰਦਾ ਹੈ ਨਾ ਉਹ ਰੋਮਾਂਟਿਸਿਜ਼ਮ ਆ ਨਾ ਜਿਹੜਾ ਉਹ ਰੋਮਾਂਟਿਕ ਬੰਦੇ ਆ ਜਿਹੜੇ ਉਹ ਇੱਕ ਆਈਡੀਓਲੋਜੀ ਦੇ ਨਾਲ ਜਾਂਦੇ ਆ ਉਹਨੂੰ ਰੋਮਾਂਸ ਕਰਦੇ ਆ ਉਹ ਜੇ ਕੋਈ ਵੀ ਰੀਜਨਲ ਪਾਰਟੀ ਮੈਂ ਪਹਿਲਾਂ ਵੀ ਇਹੀ ਗੱਲ ਕਹਿੰਦਾ ਹੁੰਦਾ ਸੀ ਨੈਸ਼ਨਲ ਪਾਰਟੀ 'ਚ ਮੈਂ ਫਿੱਟ ਨਹੀਂ ਹੋ ਸਕਦਾ क्योंकि नैशनल पार्टी ने दिल्ली की गल करनी है असी आपदे पंजाब की गल करनी है कोई भी रीजनल पार्टी आइडियोलॉजिकली दीप सिद्धू नू ठीक लगेगी दीप सिद्धू उहदे नाल आपदी सपोर्ट दे सकदा दीप सिद्धू उहदे विच जा भी सकदा ये कोई गुनाह नहीं है किते पर कल ये ना हो बे जो तुसी नैशनल दा कह रहे हो ते नैशनल दे विच ही तुहानू देखिया जावे नहीं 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 मेरा हजे कोई इस फॉर एग्जाम्पल कल नू कोई नैशनल पार्टी ये कहती है भी पंजाब एक आपदा इंडिपेंडेंटली आपदे मसले हल करे साड़ी आइडियोलॉजी चाहती है वह वक्री गल पर अज की डेट च कोई भी नैशनल पार्टी साड़ी आइडियोलॉजी च नहीं आती उन्होंने दिल्ली नू ही मुख रख के उत्थों दियां पॉलिसीज़ दे नाल ही आपदी सॉलिडैरिटी दिखाउणी है आपदी जिहड़ी सहयोग दिखाउणा जिहड़े जिहड़ी तुसीं रोमांस दी गल कीती रोमांटिक हुंदे आ लोक उह किवें दे मतलब कि आर्टिस्ट ਜਿਹੜੇ ਲੋਕ ਹੁੰਦੇ ਨੇ ਜਾਂ ਜ਼ਰੂਰੀ ਨਹੀਂ ਆਰਟਿਸਟ ਹੋਣ ਜਿਹੜੇ ਬੰਦੇ ਆਪਦੀ ਮਿੱਟੀ ਨਾਲ ਆਪਦੇ ਲੋਕਾਂ ਨਾਲ ਪਿਆਰ ਕਰਦੇ ਆ ਅਸੀਂ ਇਹ ਤਾਂ ਦੇਖਿਆ ਨਾ ਇਤਿਹਾਸ ਨੇ ਬੜੇ ਬੰਦੇ ਦਿੱਤੇ ਆ ਸਰ ਇਹ ਤਾਂ ਹਰੇਕ ਕੋਈ ਦਾਵਾ ਵੀ ਕਰਦਾ ਬਿਲਕੁਲ ਕਰਦਾ ਸੋ ਉਹ ਬੰਦੇ ਜਿਹੜਾ ਮੈਂ ਰਾਹ ਵੀ ਚੁਣ ਲਿਆ ਬਾਈ ਤੁਸੀਂ ਇੱਕ ਗੱਲ ਮੈਨੂੰ ਦੱਸੋ ਇੱਕ ਐਕਟਰ ਬੰਦਾ ਮੇਰਾ ਸਪੋਰਟ ਬੇਸ ਤਾਂ ਪਹਿਲਾਂ ਵੀ ਸੀਗਾ ਮੇਰਾ ਸਪੋਰਟ ਬੇਸ ਤਾਂ ਪੋਲੀਟੀਕਲੀ ਵੀ ਮੈਂ ਤਾਂ ਲਾਂਚ ਹੋ ਗਿਆ ਸੀ ਸਨੀ ਦਿਓਲ ਬਾਈ ਦੀ ਇਲੈਕਸ਼ਨ 'ਚ पोलीटिकली तो मैं कोई डिफिकल्टी नहीं सी ना बोलना मैनू आता मैं हमेशा कहना हूं थोड़ा बहुत इंटैलीजेंट मैं है ना एक सपोर्ट बेस मेरे को मैं की लोड़ सी आ कुछ करन दी कोई लोड़ सी जे लोड़ भी होंगी एक अद्धा दिन जाया आता जिमें बाकी सारे जाते हैं तो कोई लोड़ नहीं सी ना किते ना किते और रोमांस अंदर आपके लोगों आपकी मिट्टी लिता ही इन्ना समा इन्हों दिता सब कुछ छड के सब कुछ हॉल्ट ते मेरा इन्ने दिनों च मैं कोई काम किया पर वो कहिंदे जदों जेल तो आऊगा ये देखो दीप सिद्धू चार पांच दिन गल करूगा किसानी मोर्चे की संघर्ष की तो फिर चुप कर जाऊंगा किसानों बारे गल नहीं करूंगा क मतलब कि एक जिवें सरकार ने छड्या हुंदा बंदा भी हाँ हुण जाके थोड़े दिन करी चुप हो जी इस तरह होगा जे मन लो भविख दे विच तुहानू बुला भी लैंदे ने क्योंकि कुछ किसान आगू जिहड़े हैगे ने उहनां नाल मैं तुहाडे बारे जदों गलबात करदा तो वो ये भी कहने भी असं अंदरों अंदरी सपोर्ट के भी है दीप बाई की पर किसानी मोर्चे के नाल इन बिलों रद्द करवाने लिए कानून रद्द करवाने लिए सूँ यह साथ देना पैना बाद दे दसागे भी असं किस तरह सोचते हैं दीप बारे हालांकि थोड़े तो पक्ष के सोचते हैं तो उस करके कह रहे भी कितने कल गल सामने आन मैं तुम एक गल दसदा
ਜਿਹੜੀ ਗੱਲ ਆ ਵੀ ਸਰਕਾਰ ਨੇ ਛੱਡਿਆ ਕੋਈ ਬੰਦਾ ਉਹ ਤਾਂ ਫਿਰ ਉਹਨੂੰ ਖਤਮ ਕਰੂਗਾ ਨਾ, ਉਹ ਤਾਂ ਚਾਰ ਪੰਜ ਦਿਨ ਗੱਲ ਨਹੀਂ ਕਰੂਗਾ, ਉਹਦੇ ਕੋਲ ਤਾਂ ਅੱਜ ਪੂਰਾ ਸਪੋਰਟ ਬੇਸ ਆ ਆਪਦਾ, ਲੋਕ ਵੀ ਹੱਕ 'ਚ ਆ, ਉਹ ਤਾਂ ਕਹੂਗਾ ਚਲੋ ਬਈ ਚੱਲੀਏ ਉੱਥੇ ਜਾ ਕੇ ਸਰਕਾਰ ਦੇ ਕੰਮ ਕਰੀਏ। ਦੀਪ ਸਿੱਧੂ ਤਾਂ ਕਹਿ ਰਿਹਾ ਨਹੀਂ ਮੈਂ ਤਾਂ ਤੁਹਾਡਾ ਸੋਲਜਰ ਹਾਂ, ਤੁਸੀਂ ਮੈਨੂੰ ਦੱਸੋ ਕੀ ਕਰਨਾ, ਮੈਨੂੰ ਹੁਕਮ ਲਾਓ ਮੈਂ ਤੁਹਾਡੇ ਨਾਲ ਹਾਂ। ਦੀਪ ਸਿੱਧੂ ਤਾਂ ਤੁਹਾਡੇ ਤੋਂ ਕੋਈ ਵੱਖਰਾ ਪ੍ਰੋਗਰਾਮ ਨਹੀਂ ਦੇ ਰਿਹਾ, ਜੇ ਸਰਕਾਰ ਦਾ ਛੱਡਿਆ ਤਾਂ ਨਵੀਂ ਸਟੇਜ ਗੱਢ ਲੂਗਾ ਉੱਥੇ ਜਾ ਕੇ, ਦੀਪ ਸਿੱਧੂ ਤਾਂ ਕੋਈ ਨਵੀਂ ਸਟੇਜ ਨਹੀਂ ਗੱਢ ਰਿਹਾ। ਹੁਣ ਆਏ ਤਾਂ ਗੱਲਾਂ ਨਿਕਲਦੀਆਂ ਹੀ ਜਾਣਗੀਆਂ ਵੀ ਆਹ ਨਹੀਂ ਕੀਤਾ ਬਾਈ ਤੂੰ ਆਹ ਕਰਨਾ ਚਾਹੀਦਾ ਸੀ, ਇਹਦਾ ਤਾਂ ਕੋਈ ਹੱਲ ਨਹੀਂ ਹੁੰਦਾ ਨਾ। ਤੁਸੀਂ ਮੇਰੇ ਨਾਲ ਜੇ ਮੈਂ ਕਹਾਂ ਬਾਈ ਮੈਂ ਤੁਹਾਡੇ ਨਾਲ ਇੰਟਰਵਿਊ ਨਹੀਂ ਕਰਨੀ ਯਾਰ, ਤੁਸੀਂ ਆਹ ਪੀਲੀ ਕਮੀਜ਼ ਪਾ ਕੇ ਆ ਗਏ, ਇਹਦਾ ਕੋਈ ਇਲਾਜ ਹੋਣਾ ਇਸ ਗੱਲ ਦਾ, ਇਹਦਾ ਤਾਂ ਕੋਈ ਇਲਾਜ ਨਹੀਂ। ਸੋ ਇਹ ਯਾਰ ਐਸ ਵਾਲੀਆਂ ਗੱਲਾਂ ਜਿਹੜੀਆਂ ਤੁਸੀਂ ਕਰਦੇ ਨਾ ਇਹ ਸ਼ੱਕ ਕਰਦੀਆਂ ਪੀਲੀ ਕਮੀਜ਼ 'ਤੇ। ਇਹੀ ਬਸ ਇਹੀ ਗੱਲ ਆ ਵੀ ਮੈਂ ਪੀਲੀ ਦਾ ਨਾਂ ਲੈਤਾ ਅਤੇ ਆਰ ਐਸ ਐਸ ਵਾਲਾ ਹੋ ਗਿਆ, ਹੁਣ ਇਹਦਾ ਕੋਈ ਬੁਨਿਆਦ ਹੈਗੀ ਇਸ ਗੱਲ ਦੀ? ਪਰ ਐਨੀ ਵੇਜ਼ ਆਪਣੀ ਚੱਲਦੀਆਂ ਗੱਲਾਂ ਇਹ ਹੁੰਦੀਆਂ। ਠੀਕ ਹੈ, ਅਤੇ ਮਤਲਬ ਕਿ ਤੁਸੀਂ ਜਾ ਵੀ ਸਕਦੇ ਹੋ, ਪੋਲੀਟੀਕਲ ਪਾਰਟੀ ਵੀ ਬਣਾ ਸਕਦੇ ਹੋ, ਤੁਸੀਂ ਆਪ ਵੀ ਚੋਣ ਨਹੀਂ ਲੜ ਸਕਦੇ ਹੋ, ਕੁਛ ਬੰਦਿਆਂ ਨੂੰ ਵੀ ਅੱਗੇ ਕਰ ਸਕਦੇ ਹੋ। ਐਬਸੋਲੂਟਲੀ, ਕਿ ਇਹਦੇ 'ਚ ਮਾੜਾ ਕੀ ਆ? ਸਾਡਾ ਸਾਥ ਦੇਣਗੇ ਲੋਕ। ਬੀਬੀ ਖਾਲੜਾ ਲੜੀ ਸੀ, ਬਹੁਤ ਸਾਰੇ ਲੋਕ ਜਿਨ੍ਹਾਂ ਨੇ ਕੁਛ ਸੋਚਿਆ ਸੀ ਜਾਂ ਕੀਤਾ ਵੀ ਹੋਇਆ ਪਿਛੋਕੜ 'ਚ, ਉਹਨਾਂ ਨੂੰ ਨਕਾਰਤਿਆ ਲੋਕਾਂ ਨੇ। ਪਰ ਇਹੀ ਗੱਲ ਆ, ਤੁਸੀਂ ਇਸ ਗੱਲ 'ਤੇ ਪੁਰਾਣੀਆਂ ਐਗਜ਼ਾਮਪਲਸ ਤੋਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਖਾਲੜਾ ਸਾਹਿਬ ਦਾ ਜਦੋਂ ਹੁਣ ਇੱਕ ਦੋ ਕਿਤਾਬਾਂ ਲਿਖੀਆਂ ਗਈਆਂ ਨਾ, ਖਾਲੜਾ ਸਾਹਿਬ ਦਾ ਉਦੋਂ ਪਹਿਲਾਂ ਬਹੁਤ ਲੋਕਾਂ ਨੂੰ ਪਤਾ ਹੀ ਨਹੀਂ ਸੀ। ਮੈਂ ਸੱਚ ਗੱਲ ਦੱਸਦਾ ਤੁਹਾਨੂੰ, ਜੇ ਤੁਸੀਂ ਕਹੋ ਵੀ ਖਾਲੜਾ ਸਾਹਿਬ ਦੇ ਕੰਮ ਬਾਰੇ ਮੈਨੂੰ ਪਤਾ ਸੀ ਲੋਕਡਾਊਨ ਤੋਂ ਪਹਿਲਾਂ, ਮੈਨੂੰ ਵੀ ਨਹੀਂ ਪਤਾ ਸੀ ਬਾਈ। ਇਹ ਤ੍ਰਾਸਦੀ ਦਾ ਕਾਰਨ ਕੀ ਸੀ? ਇਹ ਤ੍ਰਾਸਦੀ ਦਾ ਕਾਰਨ ਇਹ ਆ ਵੀ ਮੈਂ ਆਪਦਾ ਦੱਸ ਸਕਦਾ, ਇੱਕ ਤਾਂ ਆਪਦੇ ਕਲਚਰ ਤੋਂ ਦੂਰ ਰਿਹਾ, ਚਾਹੇ ਮੇਰੇ 'ਚ ਕਲਚਰ ਆਪਦਾ ਵਿਰਸਾ ਬਹੁਤ ਆ, ਪਰ ਜਦੋਂ ਤੁਸੀਂ ਦੂਰ ਰਹਿੰਦੇ ਹੋ ਇੱਕ ਜ਼ਿੰਦਗੀ 'ਚ, ਮਸਰੂਫ ਹੋ ਜਾਂਦੇ ਹੋ ਇੱਕ ਉਸ ਜ਼ਿੰਦਗੀ 'ਚੋਂ ਜਿੱਥੇ ਤੁਸੀਂ ਇੱਕ ਕੰਪਲੀਟਲੀ ਸ਼ੋਬਿਜ਼ ਦੀ ਜ਼ਿੰਦਗੀ ਜਿਉਂ ਰਹੇ ਹੋ ਬੰਬੇ ਵਰਗੇ ਸ਼ਹਿਰ 'ਚੋਂ, ਅਤੇ ਤੁਸੀਂ ਆਪਦੇ ਵਿਰਸੇ ਤੋਂ ਥੋੜ੍ਹਾ ਜਿਹਾ ਪਾਸੇ ਹੋ ਜਾਂਦੇ ਹੋ, ਉਹ ਵਿਰਸੇ ਨਾਲ ਫਿਰ ਜਦੋਂ ਉਹ ਮਸਰੂਫੀਅਤ ਬਿਜ਼ੀ ਜਿੰਨਾ ਤੁਹਾਡਾ ਰਹਿਣਾ ਹੁੰਦਾ ਉਹ ਘੱਟ ਹੁੰਦਾ, ਅਤੇ ਲੋਕਡਾਊਨ 'ਚੋਂ ਘੱਟ ਹੋਇਆ, ਜਦੋਂ ਮੈਂ ਥੋੜ੍ਹਾ ਜਿਹਾ ਆਪਦੇ ਵਿਰਸੇ ਵੱਲ ਵਾਪਸ ਆਇਆ ਤਾਂ ਮੈਨੂੰ ਫਿਰ ਉਹ ਸਾਰੀਆਂ ਗੱਲਾਂ ਜਿਹੜਾ ਮੈਂ ਪਿਛਲੇ 15-20 ਸਾਲ ਮਿਸ ਕਰ ਗਿਆ ਸੀ ਉਹ ਸਾਰੀਆਂ ਗੱਲਾਂ ਮੇਰੇ ਸਾਹਮਣੇ ਆਈਆਂ, ਅਤੇ ਇਸੇ ਗੱਲ ਨੇ ਮੇਰੇ ਅੰਦਰ ਵਿਰਸਾ ਜਗਾਇਆ, ਇਸੇ ਗੱਲ ਖਾਤਰ ਫਿਰ ਮੈਂ ਨਾਲ ਆ ਕੇ ਖੜਾ ਹੋਇਆ। ਅਤੇ ਲੱਖਾ ਸਿਧਾਣਾ ਬਾਰੇ ਤੁਹਾਡੇ ਕੀ ਵਿਚਾਰ ਨੇ? ਕਿਉਂਕਿ ਲੱਖਾ ਸਿਧਾਣਾ ਅਤੇ ਦੀਪ ਸਿੱਧੂ ਵਰਸਿਸ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ, ਬਹੁਤ ਸਾਰੇ ਲੋਕ ਇਹ ਵੀ ਚਾਹੁੰਦੇ ਆ ਵੀ ਇਹ ਦੋ ਨੌਜਵਾਨ ਜਿਹੜੇ ਹੈਗੇ ਨੇ ਬਹੁਤ ਪੰਜਾਬ ਲਈ ਸੋਚਦੇ ਨੇ, ਅਤੇ ਤੁਸੀਂ ਲੱਖੇ ਬਾਰੇ ਕੀ ਸੋਚਦੇ ਹੋ? ਨਹੀਂ ਨਹੀਂ ਮੇਰੇ ਤਾਂ ਦੇਖੋ ਮੈਂ ਇਹ ਕਹਿੰਦਾ ਲੱਖੇ ਨੇ ਬੜਾ ਆਪਦਾ ਯੋਗਦਾਨ ਦਿੱਤਾ ਇਸ ਅੰਦੋਲਨ 'ਚ, ਪਹਿਲਾਂ ਵੀ ਦਿੰਦਾ ਰਿਹਾ, ਉਹ ਪੰਜਾਬੀ ਬੋਲੀ ਵਾਸਤੇ ਵੀ ਲੜਿਆ ਇਮਾਨਦਾਰੀ ਨਾਲ, ਅਤੇ ਤੁਸੀਂ ਇਹ ਕਹਿ ਲਓ ਵੀ ਉਹਨੇ ਦਿਲੋਂ ਇਸ ਅੰਦੋਲਨ ਦੇ ਨਾਲ ਜਾਂ ਇੱਥੇ ਜਿਹੜੇ ਬੰਦਿਆਂ ਨੂੰ ਮੋਬਲਾਈਜ਼ ਕੀਤਾ, ਯੂਥ ਨੂੰ ਮੋਬਲਾਈਜ਼ ਕੀਤਾ, ਉਹਨੇ ਦਿਲੋਂ ਕੰਮ ਕੀਤਾ, ਉਹਦਾ ਵੀ ਯੋਗਦਾਨ ਆ, ਹੋਰ ਸਾਰੇ ਬੰਦਿਆਂ ਦਾ ਯੋਗਦਾਨ ਆ, ਹੈ ਨਾ। ਔਰ ਇੱਕ ਗੱਲ ਮੈਂ ਹੋਰ ਕਹਿੰਦਾ, ਲੱਖੇ ਨੇ ਕੁਛ ਗਲਤ ਨਹੀਂ ਕੀਤਾ ਤਾਂ ਉਹਨੂੰ ਡਰਨਾ ਨਹੀਂ ਚਾਹੀਦਾ, ਡਰਨਾ ਇਨ ਦਾ ਸੈਂਸ ਉਹਨੂੰ ਪਾਸੇ ਨਹੀਂ ਰਹਿਣਾ ਚਾਹੀਦਾ, ਫੇਸ ਕਰਦੇ ਹਾਂ, ਮੇਰੇ ਨਾਲ ਉਹ ਖੜਿਆ ਹੋਵੇ ਨਾ ਖੜਿਆ ਹੋਵੇ ਮੈਨੂੰ ਨਹੀਂ ਪਤਾ ਬਾਈ ਸੱਚੀ, ਹਜੇ ਤਾਂ ਮੈਂ ਬਾਹਰ ਹੀ ਆਇਆ, ਪਰ ਮੈਂ ਉਹਦੇ ਨਾਲ ਖੜੂੰਗਾ ਜੇ ਕੱਲ੍ਹ ਨੂੰ ਅੰਦਰ ਹੁੰਦਾ ਤਾਂ, ਮੈਂ ਆਵਾਜ਼ ਬੁਲੰਦ ਕਰੂੰਗਾ, ਕਿਉਂਕਿ ਮੈਨੂੰ ਇਹ ਪਤਾ ਇਸ ਉਹਦਾ ਪਾਸਟ ਜੋ ਮਰਜ਼ੀ ਰਿਹਾ ਹੋਵੇ ਪਰ ਉਹਦੇ ਹੁਣੇ ਵੀ ਗਲਤ ਨਹੀਂ ਕੀਤਾ ਕੁਛ, ਅਤੇ ਉਹਦੇ ਨਾਲ ਜੇ ਉਹ, ਕਿਉਂਕਿ ਲੋਕ ਹੁਣ ਇਹ ਦੇਖਦੇ ਵੀ ਟਾਈਮ ਹੋ ਗਿਆ ਲੱਖ ਰੁਪਇਆ ਨਾਮ ਆ, ਲੱਖੇ ਨਾਲ ਤਾਂ ਬਹੁਤ ਅੰਦਰ ਟੋਰਚਰ ਥਰਡ ਡਿਗਰੀ ਹੋਏਗਾ, ਇਸ ਤਰ੍ਹਾਂ ਸੋਚਦੇ ਆ, ਅਤੇ ਜਿਸ ਤਰ੍ਹਾਂ ਦਾ ਹੁੰਦਾ ਸੋਚਦੇ ਤਾਂ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਾਡਾ ਕੋਈ ਵੀ ਬੰਦਾ ਪੁਲਿਸ ਫੜ ਕੇ ਲਿਜਾਂਦੀ ਆ ਅੰਦਰ ਜਾਂਦਾ, ਸਾਨੂੰ ਸਾਥ ਦੇਣਾ ਚਾਹੀਦਾ, ਸਾਨੂੰ ਵਖਰੇਵੇਂ ਭੁਲਾ ਕੇ ਇੱਕ ਦੂਜੇ ਦੇ ਨਾਲ ਸਪੋਰਟ ਉਹ ਸ਼ੋਅ ਕਰਨੀ ਚਾਹੀਦੀ। ਪਰ ਬਾਈ ਆਪਣੇ ਜਿਹੜੇ ਤੁਸੀਂ ਆਪਣੇ ਸਪੋਰਟਰ ਨੂੰ ਵੀ ਤਾਂ ਫਿਰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਸਪੋਰਟਰ ਲਗਾਤਾਰ ਜਦੋਂ ਅਸੀਂ ਪਾਉਂਦੇ ਹਾਂ ਤਾਂ ਪੰਥਕ ਕਾਮਰੇਡ ਦੀ ਲੜਾਈ ਸ਼ੁਰੂ ਹੋ ਜਾਂਦੀ ਹੈ। ਇਹ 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 ਠੀਕ ਹੈ, ਕੋਈ ਸਪੋਰਟ ਕਰਦਾ, ਹਰ ਇੱਕ ਦੇ ਆਪਣੇ ਵਿਚਾਰ ਨੇ, ਆਜ਼ਾਦੀ ਹੈ ਵਿਚਾਰਾਂ ਦੇ ਵਿੱਚ, ਅਤੇ ਸਾਡਾ ਧਰਮ ਸਿੱਖ ਧਰਮ ਦੀ ਆਪਾਂ ਗੱਲ ਕਰਦੇ, ਸਿੱਖ ਧਰਮ ਤਾਂ ਦੂਜਿਆਂ ਲਈ ਵੀ ਹਮੇਸ਼ਾ ਮਰਦਾ ਰਿਹਾ, ਦੂਜਿਆਂ ਲਈ ਹੀ ਪ੍ਰਾਪਤ ਕੀਤੀਆਂ ਬਾਈ, ਇਹੀ ਫਰਕ ਆ ਸਿੱਖਾਂ 'ਚ। ਅਤੇ ਫਿਰ ਅਸੀਂ ਕਾਮਰੇਡ ਪੰਥਕ ਕਿਉਂ ਬਣਾਉਂਦੇ ਹਾਂ ਇਹਨੂੰ? ਸਿੱਖ ਕਦੇ ਵੀ ਆਪਦੀ ਆਜ਼ਾਦੀ ਲਈ ਨਹੀਂ ਲੜਦਾ ਇਕੱਲਾ,
ਉਹ ਦੂਜਿਆਂ ਦੀ ਆਜ਼ਾਦੀ ਲਈ ਵੀ ਉਵੇਂ ਹੀ ਲੜੂਗਾ ਜਿਵੇਂ ਆਪਦੀ ਆਜ਼ਾਦੀ ਲਈ ਲੜੂਗਾ। ਪਰ ਸਾਡੇ ਸਿੱਖ ਭਰਾ ਵੀ ਕੁਛ ਹੈਗੇ ਨੇ ਜਿਹੜੇ ਕਾਮਰੇਡਾਂ ਨਾਲ ਉਲਝਦੇ ਨੇ ਅਤੇ ਸਾਰੇ ਆਪਾਂ ਭਰਾ ਆਏ ਐਬਸੋਲਿਊਟਲੀ। ਹਾਂ ਜਿਹੜੇ ਕਾਮਰੇਡ ਆ ਉਹ ਵੀ ਸਾਡੇ ਹੀ ਆ ਇੱਥੋਂ, ਹੈ ਨਾ, ਸਿੱਖ ਵੀ ਸਾਡੇ ਹੀ ਆ, ਅਕਾਲੀ ਵੀ ਸਾਡੇ ਹੀ ਆ, ਕਾਂਗਰਸ ਵਾਲੇ ਵੀ ਸਾਡੇ ਹੀ ਆ, ਮੈਂ ਕਹਿੰਦਾ ਜਿਹੜੇ ਪੰਜਾਬ ਤੋਂ ਆ। ਇਹਨਾਂ ਲੋਕਾਂ ਨਾਲ ਹੀ ਅਸੀਂ ਜਿਉਣਾ, ਅਸੀਂ ਆਪਦੀਆਂ ਵੰਡਾਂ ਨੂੰ ਜਾਂ ਉਹ ਵਿੱਥਾਂ ਨੂੰ ਇੰਨਾ ਨਹੀਂ ਵਧਾਉਣਾ ਵੀ ਮੁੜ ਕੇ ਉਹਨਾਂ ਨੂੰ ਅਸੀਂ ਪੂਰੀ ਨਾ ਸਕੀਏ, ਹੈ ਨਾ। ਇਸ ਕਰਕੇ ਆਪਦੀ ਸ਼ਬਦਾਵਲੀ, ਆਪਦੀ ਬੋਲੀ, ਹੈ ਨਾ, ਲਹਿਜ਼ਾ ਅਤੇ ਤੁਹਾਡੇ 'ਚ ਜਿਹੜੀ ਇੱਕ ਇਹ ਕਹਿ ਲਓ ਵੀ ਲਿਆਕਤ, ਹਾਂ ਲਿਆਕਤ ਤਾਂ ਚਲੋ ਹੈ, ਪਰ ਨਾਲ ਤੁਹਾਡੇ 'ਚ ਅਦਬ ਹੋਣਾ ਚਾਹੀਦਾ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ। ਅਤੇ ਜਿਹੜੇ ਸਾਡੇ ਬੰਦੇ ਆ ਜਾਂ ਜਿਹੜੇ ਯੂਨੋ ਮੇਰੇ ਨਾਲ ਤਾਰੁਫ ਰੱਖਦੇ ਆ, ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਆਪਾਂ ਕਿਸੇ ਨੂੰ ਵੀ ਮਾੜਾ ਬੋਲ ਨਹੀਂ ਬੋਲਣਾ, ਹੈ ਨਾ। ਕਿਸੇ ਨਾਲ ਇਹ ਪੰਥਕ ਕਾਮਰੇਡ ਵਾਲੀ ਲੜਾਈ ਨਹੀਂ ਲੜਨੀ, ਅਸੀਂ ਆਪਦੀ ਹੋਂਦ ਦੀ ਲੜਾਈ ਲੜ ਰਹੇ ਹਾਂ। ਉਹਦੇ ਵਿੱਚ ਕੋਈ ਦੂਜਾ ਆਪਾਂ ਕੋਈ ਪੰਗਾ ਖੜਾ ਕਰ ਲਈਏ ਜਾਂ ਕੋਈ ਪੰਥਕ ਕਾਮਰੇਡ ਲੜਾਈ ਲੜਨ ਲੱਗ ਜਾਈਏ, ਇਹ ਸਾਡਾ ਟੀਚਾ ਨਹੀਂ ਆ। ਸੋ ਇਸ ਗੱਲ ਤੋਂ ਆਪਾਂ ਦੂਰ ਰਹੇ। ਠੀਕ ਹੈ, ਅਤੇ ਤੁਹਾਡੀ ਗ੍ਰਿਫਤਾਰੀ ਕਿਵੇਂ ਹੁੰਦੀ? ਕਿਉਂਕਿ ਉਹਦੇ 'ਚ ਮੋਹਾਲੀ ਪੁਲਿਸ ਦੇ ਨਾਲ ਦਿੱਲੀ ਪੁਲਿਸ ਦਾ ਵਿਵਾਦ ਹੋ ਜਾਂਦਾ ਹੈ, ਫਿਰ ਕਹਿੰਦੇ ਜੀ ਕਰਨਾਲ ਤੋਂ ਫੜ ਲਏ ਜੀ। ਨਹੀਂ ਨਹੀਂ ਬਾਈ, ਉਹ ਦੀਪ ਸਿੱਧੂ ਦੀ ਗ੍ਰਿਫਤਾਰੀ ਜਿਹੜੀ ਹੋਈ ਹੈ ਨਾ, ਉਹ ਇੱਕ ਇਹੋ ਜਿਹਾ ਐਪੀਸੋਡ ਆ ਜਿਹਦੇ ਬਾਰੇ ਮੈਂ ਲਿਖੂੰਗਾ। ਹਜੇ ਆਪਾਂ ਉਹਦੇ 'ਤੇ ਗੱਲ ਨਾ ਕਰੀਏ ਕਿਉਂਕਿ ਹਜੇ ਮੇਰੇ 'ਤੇ ਕੇਸ ਚੱਲਦਾ, ਹੈ ਨਾ। ਜੇ ਮੈਂ ਇਹ ਗੱਲਾਂ ਕਹੂੰਗਾ ਉਹ ਮੁੜ ਕੇ ਉਹਨਾਂ ਨੇ ਕੋਰਟ 'ਚ ਕੋਈ ਹੋਰ ਕਹਾਣੀਆਂ ਹੁੰਦੀਆਂ, ਪਬਲਿਕ 'ਚ ਕੋਈ ਹੋਰ ਕਹਾਣੀਆਂ ਹੁੰਦੀਆਂ, ਉਹਨਾਂ ਨੇ ਮੁੜ ਕੇ ਉੱਥੇ ਪੇਸ਼ ਕਰ ਦੇਣੀਆਂ ਗੱਲਾਂ, ਅਤੇ ਇਸ ਗੱਲ ਨੂੰ ਆਪਾਂ ਬਾਅਦ 'ਚ ਨਜਿੱਠਾਂਗੇ, ਪਹਿਲਾਂ ਕੇਸ ਨੂੰ ਨਜਿੱਠ ਲਈਏ ਆਪਾਂ। ਕਿਉਂਕਿ ਉਹ ਇੱਥੇ ਵੀ ਹਜੇ ਤੱਕ ਜੁਡੀਸ਼ਰੀ ਨੇ ਸਾਥ ਦਿੱਤਾ, ਜਮਾਂ ਤੁਸੀਂ ਇਹ ਕਹਿ ਲਓ ਡਟ ਕੇ 21 ਪੇਜਾਂ ਦਾ ਆਰਡਰ, ਬੇਲ ਆਰਡਰ, ਕਦੇ ਬੇਲ ਆਰਡਰ ਐਡਾ ਲੰਬਾ ਨਹੀਂ ਹੁੰਦਾ। ਸੈਸ਼ਨ ਜੱਜ ਆ ਜਿਹੜੇ, ਹੈ ਨਾ, ਆਬੀਦਾ ਨਿਲੋਫਰ ਪ੍ਰਵੀਨ, ਤਾਂ ਉਹਨਾਂ ਨੇ ਇਹ ਪਾਸ ਕੀਤਾ। ਇੱਕ ਇੱਕ ਚੀਜ਼ ਜਿਹੜੀ ਐਲੀਗੇਸ਼ਨ ਸੀ ਉਹਦੇ ਨਾਲ ਡੀਲ ਕੀਤਾ, ਬੜਾ ਐਨ ਡਟ ਕੇ ਆਰਡਰ ਦਿੱਤਾ ਆਪਾਂ ਨੂੰ, ਬੜਾ ਸੋਹਣਾ ਆਰਡਰ ਆ। ਉਦੋਂ ਬਾਅਦ ਜਿਹੜੇ ਨਾਗਰ ਸਾਹਿਬ ਆ, ਗਜਿੰਦਰ ਸਿੰਘ ਨਾਗਰ ਉੱਥੇ, ਹੈ ਨਾ, MM ਆ, ਮੈਟਰੋਪੋਲੀਟਨ ਮੈਜਿਸਟਰੇਟ ਆ, ਉਹਨਾਂ ਨੇ ਜੋ ਆਰਡਰ ਰਿਮਾਂਡ ਜਿਹੜਾ ਦੂਜੀ FIR 'ਚ ਮਨ੍ਹਾ ਕੀਤਾ, ਜੇ ਦੂਜੀ FIR 'ਚ ਰਿਮਾਂਡ ਮਿਲ ਜਾਂਦਾ ਨਾ ਪੁਲਿਸ ਨੂੰ, ਬਾਈ ਹਜੇ ਮੈਂ ਬਾਹਰ ਨਹੀਂ ਆਉਂਦਾ ਸੀ ਫਿਰ। ਉਹਨਾਂ ਦੀ ਕੋਸ਼ਿਸ਼ ਵੀ ਇਹੀ ਸੀ, ਤਾਂ ਹੀ ਜਿੱਦਾਂ ਬੇਲ ਹੋਈ ਉੱਦਾਂ ਦੂਜਾ ਕੇਸ। ਇੰਨੇ 90 ਦਿਨਾਂ ਤੋਂ ਤੁਹਾਨੂੰ ਪਤਾ ਨਹੀਂ ਸੀ ਦੀਪ ਸਿੱਧੂ ਅੰਦਰ, 90 ਦਿਨਾਂ ਤੋਂ ਤੁਸੀਂ ਕੇਸ ਨਹੀਂ ਪਾਇਆ, ਜਦੋਂ ਬਾਹਰ ਆਉਣ ਲੱਗਿਆ ਤੁਸੀਂ ਦੂਜੀ FIR 'ਚ ਚੱਕ ਲਿਆ ਕੇ, ਹੈ ਨਾ। ਪਰ ਜੁਡੀਸ਼ਰੀ ਨੇ ਬਾਈ ਸੱਚੀ ਬਹੁਤ ਸਾਥ ਦਿੱਤਾ, ਨੇਕ ਰੂਹਾਂ ਸੀ ਉਹ। ਅਤੇ ਮੈਂ ਇੱਕ ਗੱਲ ਇਹ ਕਹਿੰਦਾ ਵੀ ਤੁਸੀਂ ਉਹ ਆਰਡਰ ਪੜ੍ਹ ਲਿਓ, ਰਿਮਾਂਡ ਆਰਡਰ, ਅਤੇ ਤੁਸੀਂ ਹੁਣ ਜਿਹੜਾ ਬੇਲ ਆਰਡਰ ਆ ਦੂਜੀ ਆਪਾਂ ਨੂੰ FIR 'ਚ ਮਿਲਿਆ ਉਹ ਪੜ੍ਹ ਲਿਓ, ਤੁਹਾਡੇ ਅੱਗੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂਗਾ ਯਾਰ। ਕਮਾਲ ਦੇ ਆਰਡਰ ਲਿਖੇ ਗਏ ਆ। ਅਤੇ ਅਗਲੀ ਗੱਲ, ਉਹ ਵੀ ਗੱਲ ਉਹਨਾਂ ਨੇ ਬੋਲੇ ਸੁਣੇ ਹਾਲ ਜਾਂ ਉਹ ਸਭ ਲਿਖਿਆ, ਕਲੀਅਰ ਕੀਤੇ ਆ ਸਾਰਾ ਗੱਲ। ਔਰ ਜੇ ਦੀਪ ਸਿੱਧੂ ਕਿਸੇ ਸਟੇਟ ਦਾ ਜਾਂ ਕਿਸੇ ਪਾਰਟੀ ਦਾ ਬੰਦਾ ਹੁੰਦਾ, ਦੀਪ ਸਿੱਧੂ ਨੂੰ ਕੋਈ ਲੋੜ ਨਹੀਂ ਸੀ ਉਹਨਾਂ ਨੂੰ ਮੁੜ ਕੇ ਚੱਕਣ ਦੀ। ਦੀਪ ਸਿੱਧੂ ਨੂੰ ਕੋਈ ਲੋੜ ਨਹੀਂ ਸੀ ਸੋਲਟਰੀ ਕਨਫਾਈਨਮੈਂਟ। ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਹੋ ਵੀ ਤੁਸੀਂ RSS ਦੇ ਜਾਂ BJP ਦੇ ਬੰਦੇ ਨਹੀਂ? ਮੈਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ ਇਹ, ਹੈ ਨਾ। ਪੰਜਾਬ ਕਦੇ ਨਾ ਮੈਨੂੰ, ਵੈਸੇ ਅਸਲੀ RSS ਦਾ ਬੰਦਾ ਤਾਂ ਕਹਿ ਦਊਗਾ, ਜਦੋਂ ਰੱਬ ਨੂੰ ਇਹ ਨਹੀਂ ਮੰਨਦਾ ਜਿਹੜਾ ਬੰਦਾ, ਉਹ ਤਾਂ ਕਹਿ ਦਊਗਾ। ਇਹ ਨਹੀਂ ਵੀ ਕੋਈ ਮੰਨਦਾ ਨਹੀਂ ਆ ਰੱਬ ਨੂੰ, ਇਸ ਗੱਲ 'ਤੇ ਨਾ ਆਪਾਂ ਉਹ ਕਰੀਏ। ਰੱਬ ਨੂੰ ਹਰ ਬੰਦਾ ਧਿਆਉਂਦਾ, ਜਿਹੜਾ ਨਹੀਂ ਧਿਆਉਂਦਾ ਉਹ ਐਥੇਇਸਟ ਆ, ਨਾਸਤਿਕ ਆ ਉਹ, ਹੈ ਨਾ। ਰੱਬ ਇਕੱਲਾ ਅਕਾਲ ਪੁਰਖ ਵਾਹਿਗੁਰੂ ਨਹੀਂ ਆ ਯਾਰ, ਹੈ ਨਾ। ਜੇ ਮੁਸਲਮਾਨ ਅੱਲਾਹ ਨੂੰ ਪ੍ਰੇ ਕਰਦੇ ਆ ਤਾਂ ਉਹ ਵੀ ਤਾਂ ਉਹਨਾਂ ਦਾ ਰੱਬ ਆ ਨਾ। ਜੇ ਕ੍ਰਿਸਚਨਸ ਜੀਸਸ ਕ੍ਰਾਈਸਟ ਨੂੰ ਪ੍ਰੇ ਕਰਦੇ ਆ ਉਹ ਵੀ ਤਾਂ ਰੱਬ ਆ ਨਾ। ਰੱਬ ਨੇ ਆਪਣਾ ਠੇਕਾ ਥੋੜ੍ਹੀ ਲੈ ਰੱਖਿਆ ਇਕੱਲਿਆਂ ਦਾ, ਹੈ ਨਾ। ਰੱਬ ਇੰਨਾ ਵਿਤਕਰੇਬਾਜ਼ ਨਹੀਂ ਆ ਵੀ ਆਪਣੇ ਇਕੱਲਿਆਂ ਦਾ ਠੇਕਾ ਲੈ ਰੱਖਿਆ ਵੀ ਸਿੱਖਾਂ ਦਾ ਹੀ ਰੱਬ ਹੋਊਗਾ ਬਾਕੀ। ਮਤਲਬ ਕਿ ਜਿਹੜਾ ਬੰਦਾ ਪਰਮਾਤਮਾ ਨੂੰ, ਕਿਉਂਕਿ ਬਾਈ ਜੀ ਜਿਹੜੇ ਲੀਡਰ ਬਹੁਤ ਸਾਰੇ ਗਲਤ ਕੰਮ ਜਾਂ ਹੁੰਦੇ ਆ ਤਾਂ ਉਹਦਾ ਕਾਰਨ ਹੀ ਇਹ ਆ ਵੀ ਰੱਬ ਦਾ ਭੈ ਨਹੀਂ ਹੈ। ਜੇ ਰੱਬ ਦਾ ਭੈ ਹੋਵੇ ਬਾਈ ਜੀ ਲੋਕਾਂ ਨਾਲ ਨਿਆਏ ਕਿਉਂ ਨਾ ਹੋਵੇ? ਅਤੇ ਅਸੀਂ ਕਿਵੇਂ ਮੰਨ ਲਈਏ ਵੀ ਇੱਕ ਰੱਬ ਨੂੰ ਮੰਨਦੇ ਨੇ ਇਹ ਲੋਕ? ਅਤੇ ਜੇ ਰੱਬ ਨੂੰ ਮੰਨਦੇ ਹੁੰਦੇ ਤਾਂ ਫਿਰ ਮਾਵਾਂ ਦੇ ਪੁੱਤ ਨਾ ਮਰਦੇ ਨਸ਼ਿਆਂ ਦੇ ਨਾਲ ਲੀਡਰਾਂ ਕਰਕੇ? ਐਂ ਨਹੀਂ ਹੁੰਦਾ। ਦੇਖੋ ਰੱਬ ਨੂੰ ਮੰਨਦੇ ਆ, ਪਰ ਇਹਨਾਂ ਦੇ ਅੰਦਰ ਜਿਹੜਾ ਇੱਕ ਗਲਤ ਜਾਂ ਸਹੀ ਦੀ ਡਿਫਾਈਨ ਕਰਨ ਦੀ ਅਬਿਲਿਟੀ ਹੈ ਨਾ, ਉਹ ਜਿਹੜਾ ਕੰਮ ਕਰ ਰਹੇ ਆ ਉਹਨਾਂ ਨੂੰ ਸਹੀ ਲੱਗ ਰਿਹਾ ਹੁੰਦਾ, ਪਰਿਭਾਸ਼ਾ ਉਹਨਾਂ ਨੇ ਉਸ ਹਿਸਾਬ ਨਾਲ ਆਪਣੇ ਅੰਦਰ ਕੀਤੀ। ਤੁਸੀਂ ਇੱਕ ਗੱਲ ਸੋਚੋ, ਜਦੋਂ ਔਰੰਗਜ਼ੇਬ ਜਾਂ ਇਵਨ ਨਾਦਰ ਸ਼ਾਹ ਜਾਂ ਅਹਿਮਦ ਸ਼ਾਹ ਅਬਦਾਲੀ ਆ ਕੇ ਬੰਦੇ ਮਾਰਦਾ ਸੀ, ਉਹਨਾਂ ਨੂੰ ਇਹ ਨਹੀਂ ਲੱਗਦਾ ਸੀ ਵੀ ਉਹ ਗਲਤ ਕਰ ਰਹੇ ਆ? ਉਹਨਾਂ ਨੂੰ ਇਹ ਲੱਗਦਾ ਸੀ ਵੀ ਉਸ ਜਿਹੜਾ ਸਾਡਾ ਅੱਲਾਹ ਨੇ ਸਾਨੂੰ ਇੱਕ ਇੱਕ ਇਹ ਗੱਲ ਕਹੀ ਆ ਵੀ ਤੁਸੀਂ ਹੁਣ ਮੁਸਲਮਾਨ ਬਣਾਉਣੇ ਆ ਸਾਰੇ, ਅਤੇ ਜਿਹੜਾ ਮੁਸਲਮਾਨ ਨਹੀਂ ਆ ਉਹ ਕਾਫਰ ਆ, ਹੈ ਨਾ। ਉਹਨਾਂ ਨੂੰ ਲੱਗਦਾ ਸੀ ਉਹ ਸਹੀ ਕਰ ਰਹੇ ਆ,
ਉਹਨਾਂ ਨੂੰ ਉਹ ਜ਼ੁਲਮ ਨਹੀਂ ਲੱਗਦਾ ਸੀ, ਉਹਨਾਂ ਨੂੰ ਇਹ ਲੱਗਦਾ ਸੀ ਉਹ ਜਿਹੜਾ ਸਾਨੂੰ ਇੱਕ ਗੱਲ ਸਿਖਾਈ ਗਈ ਆ ਫੰਡਾਮੈਂਟਲਿਜ਼ਮ 'ਚ ਇਹ ਗੱਲ ਹੁੰਦੀ ਆ, ਇੱਕ ਆਈਡੀਆ ਦੇ ਦਿੱਤਾ ਜਾਂਦਾ ਤੁਹਾਨੂੰ ਰਿਲੀਜਨ ਦਾ, ਉਸ ਆਈਡੀਏ ਦੇ ਅੰਦਰ ਹੀ ਫਿਰ ਉਹ ਕੰਮ ਕਰਦੇ ਆ, ਉਹਨਾਂ ਨੂੰ ਇਹ ਲੱਗਦਾ ਵੀ ਇਹੀ ਪਾਕ ਅਤੇ ਪਵਿੱਤਰ ਕੰਮ ਆ। ਸੋ ਰੱਬ ਨੂੰ ਬੜੇ ਵੱਡੇ ਜ਼ਾਲਿਮ ਵੀ ਮੰਨਦੇ ਰਹੇ ਆ, ਪਰ ਉਹਨਾਂ ਦਾ ਡਿਫਾਈਨ ਕਰਨ ਦੀ ਉਹਨਾਂ ਦੀ ਪਰਿਭਾਸ਼ਾ ਵੱਖਰੀ ਹੁੰਦੀ ਹੈ। ਅਤੇ ਗੱਲ ਤੁਸੀਂ ਲੱਖੇ ਦੀ ਕੀਤੀ, ਤੁਸੀਂ ਸਪੋਰਟ ਕਰੋਗੇ ਜੇ ਲੋੜ ਪੈਂਦੀ ਹੈ ਤਾਂ ਇੱਕ ਵਕੀਲ ਦੇ ਤੌਰ 'ਤੇ ਵੀ ਕੇਸ ਲੜੋਗੇ? ਬਿਲਕੁਲ ਕਰਾਂਗੇ ਜੀ, ਕਿਉਂ ਨਹੀਂ ਕਰਾਂਗੇ। ਹੁਣ ਅਸੀਂ ਆਪ ਹੀ ਆਪਦਾ ਕੇਸ ਲੜ ਕੇ ਆਏ ਹਾਂ ਨਾ, ਜਿਹੜਾ ਮੇਰਾ ਆਰਗਿਊਇੰਗ ਕਾਉਂਸਲ ਸੀ ਮੇਰੇ ਨਾਲ ਪੜ੍ਹਦਾ ਸੀ ਪੂਨੇ, ਅਸੀਂ 5 ਸਾਲ ਇਕੱਠੇ ਰਹੇ ਹਾਂ, ਅਭਿਸ਼ੇਕ ਰਾਜਸਥਾਨ ਉਹਦੇ ਸੀਨੀਅਰ ਕਾਉਂਸਲ ਆ, ਉਹਦੇ ਫਾਦਰ ਲੀਡਿੰਗ ਕ੍ਰਿਮੀਨਲ ਲੋਇਰ ਆ, ਉਹ ਆਪ ਸੁਪਰੀਮ ਕੋਰਟ 'ਚ ਪ੍ਰੈਕਟਿਸ ਕਰਦਾ, ਫਿਰ ਆਪਣਾ ਅਭਿਸ਼ੇਕ, ਫਿਰ ਆਪਣਾ ਮਨਦੀਪ, ਫਿਰ ਬਠਿੰਡਿਓਂ ਖੋਸਾ ਬਾਈ, ਇਹ ਤਿੰਨਾਂ ਨੇ ਪੂਰਾ ਡਟ ਕੇ ਕੰਮ ਕੀਤਾ ਜੀ ਉੱਥੇ। ਇਹਨਾਂ ਨੇ ਜੁਡੀਸ਼ਰੀ ਨੂੰ ਕਿਤੇ ਮੌਕਾ ਹੀ ਨਹੀਂ ਦਿੱਤਾ, ਜੇ ਡਿਸਮਿਸ ਹੁੰਦੀ ਬੇਲ ਕੋਈ ਗਰਾਊਂਡਸ ਤਾਂ ਦਿਓ ਸਾਨੂੰ, ਕਿਸ ਗਰਾਊਂਡ 'ਤੇ ਡਿਸਮਿਸ ਕਰ ਰਹੇ ਹੋ ਤੁਸੀਂ, ਹੈ ਨਾ। ਰਿਮਾਂਡ ਜੇ ਰਿਫਿਊਜ਼ ਹੋਇਆ, ਰਿਮਾਂਡ ਇਹਨਾਂ ਨੇ ਸ਼ਰੇਆਮ ਪੁਲਿਸ 'ਤੇ ਇਹ ਇਲਜ਼ਾਮ ਲਾਇਆ ਵੀ ਇਹ ਮੈਲਾਫਾਈਡ ਇੰਟੈਂਸ਼ਨਸ ਆ, ਇਹ ਪਹਿਲੀ ਬੇਲ ਨੂੰ ਨਿਗੇਟ ਕਰਨ ਵਾਸਤੇ ਇਹਨਾਂ ਨੇ ਹੁਣ ਬੇਲ ਇਹਨਾਂ ਨੇ ਇਹ ਨਵੀਂ ਐੱਫ ਆਈ ਆਰ 'ਚ ਇਨਵੋਲਵ ਕੀਤਾ। ਇਹ ਫੰਡਾਮੈਂਟਲ ਜਿਹੜੀ ਪਰਸਨਲ ਫਰੀਡਮ ਆ ਉਹਦੀ ਵਾਇਓਲੇਸ਼ਨ ਆ, ਤੁਸੀਂ ਉਹ ਤਾਂ ਹੀ ਤਾਂ ਮੈਂ ਕਹਿੰਦਾ ਤੁਸੀਂ ਉਹ ਮੇਰੀਆਂ ਪਲੀਡਿੰਗਸ ਪੜ੍ਹੋ, ਤੁਹਾਡੇ ਸਾਹਮਣੇ ਆ ਜੂਗੀ ਗੱਲ ਸਾਰੀ। ਜਿਹਨਾਂ ਅਦਾਕਾਰਾਂ ਦੇ ਤੁਸੀਂ ਬੰਬੇ ਕੇਸ ਹੈਂਡਲ ਕਰਦੇ ਸੀਗੇ, ਫਿਰ ਉਹਨਾਂ ਨੂੰ ਵੀ ਫੋਨ ਕੀਤਾ ਹੋਣਾ ਬਈ ਮਾੜਾ ਮੋਟਾ ਕਹਿ ਦਿਓ ਕਿਸੇ ਨੂੰ ਵੀ? ਜਦੋਂ ਸਟੇਟ ਬਾਈ ਜੀ ਜਦੋਂ ਸਟੇਟ ਦੀ ਮਾਰ ਪੈਂਦੀ ਆ, ਕੋਈ ਨਹੀਂ ਖੜਦਾ, ਦੋਸਤ ਮਿੱਤਰ ਰਿਸ਼ਤੇਦਾਰ ਸਭ ਭੱਜ ਜਾਂਦੇ ਆ, ਹੈ ਨਾ, ਤਾਂ ਕੋਈ ਨਹੀਂ ਖੜਦਾ। ਪਰ ਕਈ ਬੰਦੇ ਜਿਹੜੇ ਅਸਲ ਹੁੰਦੇ ਆ ਫਿਰ ਉਹ ਖੜ ਜਾਂਦੇ ਆ ਤੁਹਾਡੇ ਅਰਗੇ। ਲਾਸਟ ਸਵਾਲ ਹੈ ਕਿ ਅਸੀਂ ਪੋਲੀਟੀਕਲ ਜਿਹੜੀਆਂ ਪਾਰਟੀਆਂ ਹੈਗੀਆਂ ਜਿਨ੍ਹਾਂ ਨੇ ਕਿਹਾ ਸੀ ਵੀ ਦੀਪ ਸਿੱਧੂ ਵੀ ਸਰਕਾਰੀ ਬੰਦਾ ਜਾਂ ਉਹ ਵੀ ਕੀ ਹੁਣ ਕਰ ਰਹੀਆਂ, ਜਦੋਂ ਹਵਾ ਦੇਖ ਰਹੀਆਂ ਏ ਤਾਂ ਤੁਹਾਡੇ ਨਾਲ ਤਾਂ ਗੱਲਬਾਤ ਹੋ ਰਹੀ ਹੋਣੀ ਭਾਈ? ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਜਿਹੜੇ ਪੋਲੀਟੀਕਲ ਬੰਦੇ ਹੁੰਦੇ ਆ ਨਾ, ਇਹਨਾਂ ਨੇ ਵਹਿਣ ਦੇਖਣਾ ਹੁੰਦਾ, ਫਲੋ ਦੇਖਣਾ ਹੁੰਦਾ, ਇਹਨਾਂ ਨੇ ਕਰੰਟ ਦੇਖਣਾ ਹੁੰਦਾ, ਹੈ ਨਾ, ਵੀ ਕਿਹੜੇ ਪਾਸੇ ਨੂੰ ਆ। ਸਿਰਸਾ ਸਾਹਿਬ ਵੀ ਕਰੰਟ ਦੇਖ ਕੇ ਤੁਹਾਡੇ ਨਾਲ ਮਤਲਬ ਮੰਨਦੇ ਹੋ ਫਿਰ? ਉਹਨਾਂ ਨੇ ਬਾਈ ਹੈਲਪ ਬਹੁਤ ਕੀਤੀ ਆ, ਠੀਕ ਆ, ਇਹ ਨਹੀਂ ਮੈਂ ਇਹ ਕੋਈ ਕਰੰਟ ਵਾਲੀ ਗੱਲ, ਸ਼ੁਰੂ ਤੋਂ ਕੀਤੀ ਆ, ਸ਼ੁਰੂ ਤੋਂ ਹੈਲਪ ਕੀਤੀ ਆ। ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਆ ਜਿਹੜੀ, ਉਹਨਾਂ ਦੀ ਸਾਰੀ ਟੀਮ ਯਾਰ, ਉਹਨਾਂ ਨੇ ਜਿਹੜਾ ਗਰਾਊਂਡ ਵਰਕ ਲੀਗਲ ਕੀਤਾ ਸਾਰੀ ਟੀਮ ਨੇ ਬੜਾ ਕੀਤਾ, ਇਹਦੇ 'ਚ ਕੋਈ ਸ਼ੱਕ ਨਹੀਂ ਆ, ਹੈ ਨਾ। ਪਰ ਮੈਂ ਤੁਹਾਨੂੰ ਇਹ ਦੱਸਦਾ ਵੀ ਬੜੇ ਬੰਦੇ ਉਹ ਹੁੰਦੇ ਆ ਜਿਹੜੇ ਕਰੰਟ ਦੇ ਨਾਲ ਜਾਂਦੇ ਆ, ਬੜੇ ਬੰਦੇ ਇਹ ਹੁੰਦੇ ਆ ਜਿਹੜੇ ਕਰੰਟ ਦੇ ਨਾਲ ਨਹੀਂ ਜਾਂਦੇ, ਉਹਦੇ ਅਗੇਂਸਟ ਜਾ ਕੇ ਗੱਲ ਕਰਦੇ ਆ। ਪਰ ਇਫ ਦੇਰ ਇਜ਼ ਅ ਪ੍ਰੋਗਰੈਸ ਐਂਡ ਚੇਂਜ ਇਨ ਦਾ ਸੋਸਾਇਟੀ, ਇਟ ਇਜ਼ ਬਿਕੋਜ਼ ਆਫ ਦੋਜ਼ ਪੀਪਲ ਹੂ ਆਰ ਸਟੂਪਿਡ ਪੀਪਲ, ਪੀਪਲ ਕਾਲ ਦੈਮ ਸਟੂਪਿਡ ਪੀਪਲ ਜਦੋਂ ਉਹ ਕਰੰਟ ਦੇ ਅਗੇਂਸਟ ਜਾ ਕੇ ਕੋਈ ਗੱਲ ਕਰਦੇ ਆ ਤਾਂ, ਯੂ ਨੋ। ਪਰ ਪ੍ਰੋਗਰੈਸ ਅਤੇ ਚੇਂਜ ਉਹਨਾਂ ਸਟੂਪਿਡ ਪੀਪਲ ਕਰਕੇ ਹੀ ਆਉਂਦੀ ਆ, ਉਹਨਾਂ ਕਰਕੇ ਨਹੀਂ ਆਉਂਦੀ ਜਿਹੜੇ ਕਰੰਟ ਦੇ ਨਾਲ ਤੁਰਦੇ ਆ। ਮੋਰਚੇ 'ਚ ਜਾਓਗੇ, ਜਿੱਥੇ ਤੰਬੂ ਲੱਗਿਆ ਉੱਥੇ ਜਾਓਗੇ ਜਾਂ ਜਾਂਦੇ ਨਹੀਂ? ਨਹੀਂ ਨਹੀਂ ਜਾਵਾਂਗੇ, ਕਿਉਂ ਨਹੀਂ ਜਾਵਾਂਗੇ ਜੀ, ਤੰਬੂ ਇਸੇ ਕਰਕੇ ਤਾਂ ਉੱਥੇ ਲੱਗਿਆ ਹੋਇਆ, ਆਪਣਾ ਉੱਥੇ ਬੰਦੇ ਵੀ ਹੈਗੇ ਆ, ਮੋਰਚੇ 'ਚ ਵੀ ਜਾਵਾਂਗੇ। ਸੰਸਦ ਦਾ ਪ੍ਰੋਗਰਾਮ ਦਿੱਤਾ ਸੀ, ਉਹ ਕੈਂਸਲ ਕਰਨ ਦੀਆਂ ਗੱਲਾਂ ਹੋਣ ਲੱਗ ਗਈਆਂ ਫਿਰ, ਅਤੇ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਹੁਣ ਜਿਹੜੇ ਵੱਡੇ ਪ੍ਰੋਗਰਾਮ ਆਗੂਆਂ ਨੂੰ ਇੱਕ ਦੇਣੇ ਚਾਹੀਦੇ, ਬੇਸ਼ੱਕ ਉਹ ਤੁਹਾਡੇ ਖਿਲਾਫਤ ਕਰਦੇ ਨੇ, ਪਰ ਅੱਗੇ ਵੀ ਅਸੀਂ ਦੇਖਿਆ ਖਿਲਾਫ ਹੁੰਦੇ ਨੇ, ਕੁਛ ਗੱਲਾਂ ਦੀਪ ਸਿੱਧੂ ਕਹਿ ਦਿੰਦਾ ਉਹ ਇੰਪਲੀਮੈਂਟ ਮੋਰਚੇ 'ਚ ਹੋ ਜਾਂਦੀ, ਪਤਾ ਨਹੀਂ ਉਹ ਤੁਹਾਡੀਆਂ ਹੁੰਦੀਆਂ ਜਾਂ ਕੋਈ ਹੋਰ ਕਰਦਾ ਹੈ ਕਹਿੰਦਾ ਹੈ ਜਾ ਕੇ, ਪਰ ਮੈਂ ਇੰਪਲੀਮੈਂਟ ਹੁੰਦੀਆਂ ਦੇਖੀਆਂ ਖਿਲਾਫਤ ਦੇ ਬਾਵਜੂਦ ਵੀ। ਤਾਂ ਹੁਣ ਤੁਸੀਂ ਕੀ ਕਹਿੰਦੇ ਹੋ ਵੀ ਸੰਸਦ ਵਾਲਾ ਪ੍ਰੋਗਰਾਮ ਦੇਣਾ ਚਾਹੀਦਾ ਕੋਈ ਜਿਹਾ ਜਾਂ ਨਹੀਂ? ਦੇਖੋ ਮੈਂ ਪਤਾ ਕੀ ਕਹਿਣਾ ਤੁਹਾਨੂੰ, ਤੁਹਾਡੇ ਲੋਕਾਂ ਨੂੰ ਸੈਂਸ ਆਫ ਵਿਕਟਰੀ ਦੇਣੀ ਪਊਗੀ, ਦੇਣੀ ਚਾਹੀਦੀ ਆ। ਜਦੋਂ ਤੱਕ ਤੁਸੀਂ ਸੈਂਸ ਆਫ ਵਿਕਟਰੀ ਉਹਨਾਂ ਨੂੰ ਨਹੀਂ ਦਿਓਗੇ, ਅਗਲੀ ਵਾਰੀ ਲੋਕਾਂ ਨੇ ਖੜੇ ਨਹੀਂ ਹੋਣਾ ਤੁਹਾਡੇ ਨਾਲ, ਅਤੇ ਤੁਹਾਨੂੰ ਤੁਹਾਡੀ ਵਿਕਟਰੀ ਕ੍ਰੀਏਟ ਕਰਨੀ ਪੈਂਦੀ ਹੁੰਦੀ ਆ। ਜਿਹੜੇ ਸੰਘਰਸ਼ੀ ਬੰਦੇ ਆ ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ, ਲਿਖ ਕੇ ਰੱਖ ਲਓ, ਯੂ ਹੈਵ ਟੂ ਕ੍ਰੀਏਟ ਯੋਰ ਓਨ ਵਿਕਟਰੀ। ਸਰਕਾਰ ਨੇ ਤੁਹਾਨੂੰ ਕਦੇ ਵੀ ਸਿੱਧੀ ਵਿਕਟਰੀ ਨਹੀਂ ਦੇਣੀ ਹੁੰਦੀ, ਹੁਣ ਇੰਨਾ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਆ। ਇਸ ਗੱਲ 'ਤੇ ਮੈਂ ਜ਼ਿਆਦਾ, ਇਹ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਪਬਲਿਕਲੀ ਨਾ ਕਰੀਏ, ਲੀਡਰਸ਼ਿਪ ਦੇ ਨਾਲ ਬੈਠ ਕੇ ਕਰੀਏ, ਉਹ ਬੈਠਣ ਨੂੰ ਤਿਆਰ ਨਹੀਂ। ਹਾਂ, ਇਹ ਗੱਲਾਂ ਜਿਹੜੀਆਂ ਹੁੰਦੀਆਂ, ਵੈਨ ਯੂ ਹੈਵ ਟੂ, ਸਰਕਾਰ ਨੇ ਕਦੇ ਵੀ ਤੁਹਾਨੂੰ ਪਲੈਟਰ 'ਤੇ ਵਿਕਟਰੀ ਨਹੀਂ ਦੇਣੀ, ਤੁਹਾਨੂੰ ਆਪਦੀ ਵਿਕਟਰੀ ਆਪ ਕ੍ਰੀਏਟ ਕਰਨੀ ਪਊਗੀ, ਤੁਹਾਨੂੰ ਲੋਕਾਂ ਨੂੰ ਭੰਗੜੇ ਪਾਉਂਦੇ ਹੋਏ, ਢੋਲ ਵਜਾਉਂਦੇ ਹੋਏ ਉੱਥੋਂ ਲਿਆਉਣਾ ਪਊਗਾ ਵਾਪਸ, ਤਾਂ ਲੋਕ ਤੁਹਾਡੇ ਨਾਲ ਕੱਲ੍ਹ ਨੂੰ ਖੜ੍ਹੇ ਹੋਣਗੇ। ਜੇ ਉਹਨਾਂ ਨੂੰ ਤੁਸੀਂ ਡਿਸਅਪੁਆਇੰਟਮੈਂਟ ਦਿੱਤੀ, ਨਮੋਸ਼ੀ ਦਿੱਤੀ, ਲੋਕਾਂ ਨੇ ਖੜ੍ਹੇ ਨਹੀਂ ਹੋਣਾ ਮੁੜ ਕੇ, ਹੈ ਨਾ। ਸੋ ਇਹ ਜਿਹੜੀਆਂ ਗੱਲਾਂ ਨਾ, ਇਹ ਸਮਝਣੀਆਂ ਪੈਂਦੀਆਂ ਬਾਈ,
ਅਦਰਵਾਈਜ਼ ਤਾਂ ਆਪਣੇ ਜਿਹੜਾ ਮਾਹੌਲ ਕ੍ਰੀਏਟ ਹੋ ਗਿਆ ਨਾ, ਫੈਜ਼ ਸਾਹਿਬ ਨੇ ਬੜਾ ਬਿਊਟੀਫੁਲ ਲਿਖਿਆ ਉਹਦੇ 'ਤੇ ਵੀ ਨਿਸਾਰ ਤੇਰੀ ਗਲੀਓਂ ਪੇ ਮੇਰੇ ਵਤਨ ਕੇ ਜਹਾਂ, ਚਲੀ ਹੈ ਰੀਤ ਕੇ ਕੋਈ ਸਰ ਉਠਾ ਕੇ ਨਾ ਚਲੇ, ਜੋ ਕੋਈ ਚਾਹਨੇ ਵਾਲਾ ਤੇਰੇ ਤਵਾਫ ਕੋ ਨਿਕਲੇ, ਨਜ਼ਰ ਚੁਰਾ ਕੇ ਚਲੇ ਜਿਸਮੋਂ ਜਾਨ ਬਚਾ ਕੇ ਚਲੇ। ਆਹ ਆਪਣੇ ਦੇਸ਼ 'ਚ ਮਾਹੌਲ ਕ੍ਰੀਏਟ ਹੋ ਗਿਆ। ਇਹ ਰੋਮੈਂਟਿਕ ਬੰਦੇ ਹੀ ਹੋਣਗੇ, ਸਟੂਪਿਡ ਬੰਦੇ ਹੀ ਹੋਣਗੇ ਉਹ ਜਿਹੜੇ ਇਸ ਗੱਲ ਦੇ ਵਿਰੁੱਧ ਖੜਨਗੇ ਅਤੇ ਇਸ ਗੱਲ ਦੇ ਵਿਰੁੱਧ ਆਪਦੀ ਆਵਾਜ਼ ਬੁਲੰਦ ਕਰਨਗੇ। ਹਜੇ ਮੇਰੇ 'ਚ ਇਹ ਆ ਵੀ ਮੈਂ ਆਪਦੇ ਲੋਕਾਂ ਲਈ ਕੰਮ ਕਰੂੰਗਾ, ਉਹਨਾਂ ਲਈ ਆਵਾਜ਼ ਬੁਲੰਦ ਕਰੂੰਗਾ, ਉਹਨਾਂ ਲਈ ਖੜਾ ਹੋਊਂਗਾ, ਅਤੇ ਕਾਲ ਕੋਠੜੀਆਂ ਵੀ ਮੈਨੂੰ ਮੇਰੇ ਅਕੀਦੇ ਨੂੰ ਕਮਜ਼ੋਰ ਨਹੀਂ ਕਰ ਸਕਣਗੀਆਂ, ਮੇਰਾ ਅਕੀਦਾ ਮਜ਼ਬੂਤ ਹੀ ਹੋਊਗਾ ਇਹ ਜੇਲ੍ਹਾਂ ਤੋਂ ਬਾਅਦ ਵੀ। ਬਹੁਤ ਸ਼ੁਕਰੀਆ ਗੱਲਬਾਤ ਲਈ ਬਾਈ ਜੀ, ਸੋ ਮਚ, ਥੈਂਕ ਯੂ। ਸੋ ਏਸੀ ਦੀਪ ਸਿੱਧੂ ਜਿਨ੍ਹਾਂ ਦੇ ਵੱਲੋਂ ਇਹ ਗੱਲ ਕਲੀਅਰ ਕੀਤੀ ਗਈ ਹੈ, ਸਪਸ਼ਟ ਕੀਤਾ ਗਿਆ ਵੀ ਉਹ ਹਾਲੇ ਵੀ ਆਪਣੇ ਆਪ ਨੂੰ ਸੇਵਾਦਾਰ ਮੰਨਦੇ ਨੇ, ਮੋਰਚੇ ਦੇ ਵਿੱਚ ਹੀ ਰਹਿਣਗੇ, ਉੱਥੇ ਜਾਣਗੇ ਅਤੇ ਜਿੱਥੇ ਵੀ ਲੋੜ ਪੈਂਦੀ ਹੈ ਉੱਥੇ ਉਹ ਆਪਣੇ ਜਿੱਥੇ ਕੋਈ ਸੁਝਾਅ ਮੰਗੇਗਾ ਤਾਂ ਮੰਗਣ 'ਤੇ ਜ਼ਰੂਰ ਦੇਣਗੇ। ਹੋਰ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਹੋਰ ਵਿਸ਼ਿਆਂ ਦੇ ਉੱਤੇ, ਜੋ ਜੋ ਤੁਹਾਡੇ ਸਵਾਲ ਸੀਗੇ ਉਹ ਅਸੀਂ ਇੱਕ ਇਮਾਨਦਾਰੀ ਦੇ ਨਾਲ ਪੁੱਛੇ ਆ। ਪਰ ਫਿਰ ਵੀ ਜੇਕਰ ਕੋਈ ਬਾਅਦ ਦੇ ਵਿੱਚ ਵੀ ਕੋਈ ਗੱਲਬਾਤ ਦੂਰ ਨਹੀਂ ਹੈਗੇ, ਫਿਰ ਜਦੋਂ ਵੀ ਕੋਈ ਮੈਂ ਆਪਣੇ ਇਹਨਾਂ ਦੇ ਸਪੋਰਟਰ ਦੇ ਸਵਾਲ ਨਹੀਂ ਹਾਲਾਂਕਿ ਇਹਨਾਂ ਨੂੰ ਕਰਾਂਗਾ, ਕਿਉਂਕਿ ਸਪੋਰਟਰ ਤਾਂ ਵਾਹ ਵਾਹ ਕਰਨ ਵਾਲੇ ਬਹੁਤ ਹੁੰਦੇ ਨੇ, ਪਰ ਵਿਰੋਧੀ ਕੁਛ ਕਹਿੰਦਾ ਤਾਂ ਉਹ ਮੈਨੂੰ ਇਮਾਨਦਾਰੀ ਦੇ ਨਾਲ ਲੈ ਕੇ ਆਉਣੇ ਚਾਹੀਦੇ ਆ। ਉਹ ਇੱਕ ਸਾਡੇ ਜੇ ਸਾਨੂੰ ਨਿਰਪੱਖ ਮੰਨਦੇ ਆ ਲੋਕ ਤਾਂ ਸਾਡੀ ਇੱਕ ਇਮਾਨਦਾਰੀ ਸਾਡੇ ਆਪਣੇ ਆਪ ਨਾਲ ਵੀ ਕੁਛ ਵਾਅਦੇ ਆ। ਅਸੀਂ ਵੀ ਪਰਮਾਤਮਾ ਨੂੰ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ ਅਤੇ ਉਸ ਤੋਂ ਭੈ ਮੰਨਦੇ ਹਾਂ, ਅਤੇ ਉਸੇ ਗੱਲ ਕਰਕੇ ਮੈਂ ਫਿਰ ਕਹਿੰਦਾ ਵੀ ਜੇਕਰ ਤੁਹਾਡੇ ਕਮੈਂਟ ਹੁੰਦੇ ਆ ਅਤੇ ਦੁਬਾਰਾ ਵੀ ਸਾਨੂੰ ਮੌਕਾ ਮਿਲਦਾ ਤਾਂ ਮੈਂ ਉਹਨਾਂ ਕਮੈਂਟਾਂ ਦੇ ਨਾਲ ਫਿਰ ਤੋਂ ਦੀਪ ਸਿੱਧੂ ਦੇ ਨਾਲ ਹਾਜ਼ਰ ਹੋਵਾਂਗਾ। ਅੱਜ ਦੇ ਲਈ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ।